हाँ बना लेनी है, मैं तो सोची हो जाती सारे वास्ते बना लेनी है। हाँ सारे वास्ते बना ले। ठीक है बेबे। हाँ पुत होई थी जगतार नाल गल, मिल गया कोई काम कार चंगा जा हुण उहनू। हाँ बेबे होई थी ओहदे नाल गल, कहिंदा वधिया काम मिल गया हुण मैनूं। उह कहिंदा पहिलां नूं काम भी सौखा मिल गया, पैसे भी थोड़े ज्यादा बणन लग गए, हुण तां मैं सौखा हो गया। चल वधिया हो गया पुत, केरां तां गए गए नूं काम नहीं ना मिलदा, जे मिलिया थी तां औखा मिल गया थी। होर बेबे केरां तां बाहरली कंट्री च जाके बंदा औखा हुंदा ही है। हाँ सही गल है पुत तेरी। चल वधिया हो गया, सैट हो गया, हौली हौली तेरा ही बण जूगा। ना ना बेबे हजे पूरी तरह तां सैट किथे, हुण हौली हौली हो जाणगे। मेरे काम नूं तां हजे 9-10 महीने लग जाणगे, हुण पर बण पक्का जाऊगा। चल कोई गल नहीं पुत, लंघ जूगा टाइम आई रल मिल के, कदे इत्थे ला गई महीना, कदे जी करिया सहुरे ला आई। वो तो तेरी गल ठीक है बेबे, तेनू पता तो हैगा मेरे जेठ जठानी दे सुभा दा, मेरी थोड़ी जी उन्हां नाल बणदी घट है, तां ही तां मेरा उत्थे रहण नूं वाला जी नहीं करदा, तां ही तुहाडे कोले आ जांदी आ। चल कोई गल नहीं पुत, फिर की हो गया, इह वी तेरा घर है, जिन्ना चिर मर्जी रहे इत्थे, इह की कोई बगाना घर है। हाँ बेबे वो तो मैनू पता ही है, एक तो देख भाबियां होंदियां देख के मत्थे वट पा लैंदियां ने, सुखपाल तो बेचारी यही जी है ही नहीं, तो किन्ना मोह करती है, देख के आई नूं मैनू हरी हो जाती है, ना कदे मैनू कहने मंदा चंगा बोलिया। ताई तां पुत तैनू कहनी आ वी उरे कहड़ा तैनू कोई रोक टोक है, तेरा आपदा घर है, किन्ना चिर लाया कर, नाले इह जी तां सुखपाल भी नहीं बेचारी चंगी है अज दी घड़ी, तां तेरा किन्ना मोह करदी है मेरे नाल ज्यादा, तेरा आपदा घर है, कदों आ कदों जा। होर कोई नहीं बे ठीक है, आ जा जस्सी। अपनी राजवीर ताही गल्लां करदी है, कहिंदी मेरे जेठ जठानी दा सुभाअ नहीं चज्जदा, तां ही मैं उरे आ जांदी आ, उरे वाला चिर लाउणी आ। मैं आख्या पुत आ जा कर, फिर की हुंदा ला दे जिहड़े लाउणे ने। हां फिर सही गल है, फिर की हो गया, तेरा आपदा घर है बगाना घर है कोई, जगतार की कहिंदा फिर होई थी गल, तेरा काम कदों बण जू, कहिंदा उह कहिंदा भाई घट्टो घट 9-10 महीने लग जाणगे, सारी भज नठ करदा फिरदा। ठीक है ठीक है, हाँ टाइम तां फिर लगदा है, इहो जिहे कम्मां ते टाइम तां लगदा ही हुंदा। वधिया कंट्री है इटली, यूरोप कंट्री है, किहड़ा कोई माड़ा देश है, आ दिलबाग का बूटा नहीं हैगा, इहदा साला ते साले हार गए ने, वधिया उन्होंने घर बार ले लिया, वधिया उत्थे कम कार सैट कर लिया उन्होंने। अच्छा पुत्त। हाँ हाँ भाई पैसा तो बहुत बनता है, बस भाई बंदे नूं कम मिलना चाहिए उत्थे, सैटिंग तो इन्हां दी भी हो जू हौली हौली। हाँ हो जू। होर चले बेचा ਕਿੱਥੋਂ ਦੀ ਗੱਲ ਕਰਦਾ ਤੇ ਰਾਜਵੀਰ? ਇਟਲੀ ਦੀ ਵੀ ਪੈਸੇ ਵਧੀਆ ਬਣਦੇ ਨੇ। ਹਾਂ ਭਾਬੀ ਬਾਈ ਇਟਲੀ ਦੀ ਗੱਲ ਕਰਦਾ ਸੀ, ਕਹਿੰਦਾ ਉੱਥੇ ਕੋਈ ਗਿਆ ਹੋਇਆ ਸੀ ਵਧੀਆ, ਉਹਨਾਂ ਨੇ ਪੈਸਾ ਜੋੜ ਲਿਆ ਘਰ ਬਾਰ ਖਰੀਦ ਲਿਆ ਆਪਦਾ। ਮੈਂ ਬਾਈ ਨੂੰ ਕਿਹਾ ਪੈਸਾ ਤਾਂ ਬਣਦਾ ਉੱਥੇ ਬਥੇਰਾ, ਪਰ ਬੰਦੇ ਨੂੰ ਕੰਮ ਚੱਜ ਦਾ ਮਿਲਣਾ ਚਾਹੀਦਾ। ਹਾਂ ਇਹ ਤਾਂ ਹੈ। ਜਗਤਾਰ ਬਾਈ ਕੀ ਕਹਿੰਦਾ ਬਾਈ ਤੇਰਾ ਕਦੋਂ ਬਣ ਜੂਗਾ? ਉਹੀ ਗੱਲ ਕਰਦੇ ਸੀ ਭਾਬੀ, 9-10 ਮਹੀਨੇ ਲੱਗ ਜਾਣਗੇ, ਉਹ ਕਹਿੰਦਾ ਪ੍ਰੋਸੈਸ ਚਾਲੂ ਕਰਿਆ ਹੋਇਆ ਮੈਂ। ਅੱਛਾ ਅੱਛਾ ਬਣ ਜੂ ਫਿਰ ਤਾਂ, 9-10 ਮਹੀਨਿਆਂ ਨੂੰ ਕੀ ਲੱਗਦਾ ਤੈਨੂੰ ਤਾਂ ਭੱਜੇ ਜਾਂਦੇ ਨੇ, ਹੀ ਲੰਘ ਜਾਣਗੇ ਜਿਵੇਂ ਪਹਿਲਾਂ ਲੰਘੇ। ਬਸ ਭਾਬੀ ਮੈਨੂੰ ਇਹ ਕਾਲੀ ਜੀ ਹੋ ਰਹੀ ਹੈ, ਮੇਰਾ ਛੇਤੀ ਬਣ ਜੇ, ਇੱਕ ਤਾਂ ਤੈਨੂੰ ਪਤਾ ਮੇਰੇ ਜੇਠ ਜਠਾਣੀ ਦੇ ਸੁਭਾਅ ਦਾ ਹੈ ਨਹੀਂ ਕਿਸੇ ਕੰਮ ਦੇ, ਥੋੜੇ ਦਿਲ ਦੇ ਖੱਟੇ ਜੇ ਨੇ ਨਾ। ਹਾਂ ਰਾਜਵੀਰ ਉਹਨਾਂ ਦਾ ਤਾਂ ਪਤਾ ਹੀ ਆ ਬਾਈ, ਪਰ ਸਾਰਿਆਂ ਨੂੰ ਵੇਹੀ ਜੇ ਨੇ। ਚਲ ਕੋਈ ਗੱਲ ਨਹੀਂ, ਜਿੰਨ ਤੱਕ ਤੇਰਾ ਨਹੀਂ ਬਣਦਾ ਤੂੰ ਚੁੱਪ ਕਰਕੇ ਉਰੇ ਰਹੀ ਜਾ, ਫਿਰ ਕੀ ਹੁੰਦਾ? ਇਹੀ ਗੱਲ ਤਾਂ ਪੁੱਤ ਮੈਂ ਕਹਿੰਦੀ ਤੀ ਇਹਨੂੰ, ਇਹੀ ਤਾਂ 4 ਦਿਨ ਹੈਗੇ ਨੇ ਜਿਹੜੇ ਹੱਸ ਖੇਡ ਕੇ ਸਾਡੇ ਕੋਲ ਆ ਜਾਂਗੇ, ਨਾਲ ਸਾਡਾ ਜੀ ਲੱਗਿਆ ਰਹਿੰਦਾ, ਵਧੀਆ ਸਗੋਂ ਮੌਜ ਮਸਤੀ ਕਰਦੀਆਂ, ਉੱਥੇ ਕੰਮ ਜ਼ਰੂਰੀ ਰਹੇਗੀ, ਤਰਸਿਆ ਕਰਾਂਗੇ ਅਸੀਂ ਫੋਨ ਕਰੀਓ ਵੀ ਵੀ ਫੋਨ ਆ ਗਿਆ, ਆਹ ਕਰ ਲੈ ਗੱਲ, ਆਹ ਕਰ ਲੈ ਗੱਲ, ਇਹਨੇ ਫੋਨ ਹੀ ਨਹੀਂ ਕਰਨਾ। ਨਾ ਨਾ ਫੋਨ ਕਿਉਂ ਨਹੀਂ ਕਰਨਾ, ਮੈਂ ਤਾਂ ਛੇਤੀ ਇੰਡੀਆ ਭੱਜਿਆ ਕਰੂੰਗੀ, ਮੇਰਾ ਤੁਹਾਡੇ ਬਿਨਾਂ ਨਹੀਂ ਸਰਨਾ। ਚੱਲ ਫਿਰ ਤਾਂ ਵਧੀਆ ਗੱਲ ਹੈ, ਮੈਂ ਕਿਤੇ ਜਾ ਕੇ ਨਾ ਭੁੱਲ ਜਾਈਂ ਕਿਤੇ। ਭੁੱਲ ਵੀ ਜਾਂਦੇ ਨੇ ਕਈ। ਸੱਚੇ ਸੁਖਪਾਲ ਚਿੱਟਾ ਕੁੜਤਾ ਪਜਾਮਾ ਪ੍ਰੈਸ ਕਰਦੀ ਮੇਰਾ, ਮੈਂ ਨੇਹਾ ਲੈ ਕੇ ਪਾਠ ਤੇ ਜਾਣਾ ਕੱਲ ਨੂੰ। ਨੇ ਕਰਤਾ ਦਿੱਤਾ ਦੀ ਗੱਲ, ਤੁਸੀਂ ਮੈਨੂੰ ਆਪ ਹੀ ਫੜਾਇਆ ਜਾਣਾ ਪ੍ਰੈਸ ਕਰੀ ਜਾਂਦੀ ਸੀ, ਮੇਰੇ ਕੋਲੇ ਆ ਕੇ ਬੈਠੇ ਹੋ, ਭੁੱਲ ਵੀ ਗਏ? ਹਾਂ ਸੱਚ ਲੈ ਮੈਂ ਤਾਂ ਭੁੱਲ ਹੀ ਗਿਆ। ਨਾਲੇ ਤੁਸੀਂ ਕਿਸੇ ਚੰਗੇ ਡਾਕਟਰ ਤੋਂ ਦਵਾਈ ਦਵੂਈ ਲੈ ਲਓ, ਅੱਜ ਕੱਲ ਬਾਲੀ ਵੀ ਭੁੱਲਣ ਲੱਗ ਗਏ ਤੁਸੀਂ। ਉਹ ਕੰਮ ਕਾਰ ਦੀਆਂ ਟੈਨਸ਼ਨਾਂ ਥੋੜੀਆਂ ਹੁੰਦੀਆਂ ਦਿਮਾਗ ਤੇ। ਸਹੀ ਗੱਲ ਹੈ ਬਾਈ, ਸਭ ਦੇ ਦਿਮਾਗ ਟੈਨਸ਼ਨਾਂ ਚੱਕੇ ਪਏ ਨੇ, ਕਬੀਲਦਾਰੀਆਂ ਨੇ। ਸਹੀ ਗੱਲ ਹੈ ਬੇਬੇ ਤੇਰੀ। ਹਾਂ ਇਹ ਤਾਂ ਤੇਰੀ ਗੱਲ ਸਹੀ ਹੈ ਬੇਬੇ, ਮੈਂ ਹੀ ਭੁੱਲ ਜਾਂਦੀ ਹਾਂ ਕਦੇ ਕਦੇ। ਪਰਸੋਂ ਪਤਾ ਕੀ ਹੋਇਆ, ਮੋਢੇ ਤੇ ਮੇਰੇ ਤੌਲੀਆ, ਮੈਂ ਜਾਵਾਂ ਬਾਥਰੂਮ 'ਚ ਵੀ ਨਹਾਉਣ ਜਾਂਦੀ ਹਾਂ, ਮੈਨੂੰ ਸਟੋਰ 'ਚ ਵੜ ਗਈ ਪੈਟੀ, ਜਦੋਂ ਇਕੱਲੀ ਹੋਸੀ ਜਾ ਕਦੇ ਕਹਿੰਦਾ ਐਂ ਆਉਂਦੀ ਹੈ। ਸਹੀ ਗੱਲ ਹੈ ਭਾਬੀ, ਕਦੇ ਕਦੇ ਪਤਾ ਹੀ ਲੱਗਦਾ ਬੰਦਾ ਕਿਤੇ ਹੁੰਦਾ, ਦਿਮਾਗ ਕਿਤੇ ਹੁੰਦਾ। ਭੈਣੇ ਮੈਂ ਤਾਂ ਮਾਂਜਾ ਚਾਹ ਭੈਣੇ, ਮੈਂ ਵੀ ਕਰਾਂ ਸੰਨੀ ਫਿਰ ਬੇਬੇ। ਹਾਂ ਕਰਦੇ ਪੁੱਤ, ਟਾਈਮ ਹੀ ਹੈਗਾ, ਟਾਈਮ ਨਾਲ ਪਾਈ ਜਾਊ, ਮੇੜ ਦਿੰਦੇ ਆ।
ਕੱਟੀ ਨੂੰ ਵੀ ਕੱਖ ਜੇ ਧਰ ਦਿਆ ਕਰੀਏ ਹਨਾ ਹਾਂ ਹੋਰ ਖਾਣ ਲੱਗ ਮਾਰ ਲਿਆ ਕਰੂਗੀ ਮੂੰਹ ਮਾਰਨ ਲੱਗ ਜੂ ਸਿੱਖ ਜੂ ਨਾਲੇ ਰੇਤਾ ਖਾਈਏ ਨੇ ਥੱਲੇ ਪੱਤੇ ਜੇ ਪਾ ਦੇਣਾ ਤੋੜ ਕੇ ਹਾਂ ਹੋਰ ਕੱਲ ਰੇਤਾ ਖਾਈ ਜਾਂਦੀ ਤੀ ਜਿਸੇ ਤੇ ਚੁੱਕਲੀ ਚੜਾ ਦਿਆ ਕਰਾਂਗੇ ਹੋਰ ਆਪਾਂ ਆਪਣੀ ਤਾਂ ਨਿਗਾਹ ਨਹੀਂ ਰਹਿੰਦੀ ਭਾਈ ਕਰਿਆ ਕਰਾਂਗੇ ਕੋਈ ਇੰਤਜ਼ਾਮ ਹੋਰ ਚੁੱਕਲੀ ਚੜਾ ਦੇਵਾਂਗੇ ਐਂ ਤਾਂ ਹਟਦੀ ਨਹੀਂ ਨਾ ਫਿਰ ਇਹ ਹਾਂ ਐਂ ਇਹਦੀ ਨਿਗਾਹ ਕੀ ਰੱਖੂ ਕੋਈ ਓਕੇ ਮੈਂ ਬਿੰਦਰਾ दिमाग खराब होने वाली गल है तू कि कर यार मैनू तो पैसों का प्रबंध करके दे छेती तू छेती कोई गल नहीं भाई यार तेरा काम ही करता फिरदा मैं कोई ना तू बेफिक्र हो जा मैं करदा प्रबंध मैं लेट तो जरूर होगा जी थोड़ा जा ਉਹ ਮੈਂ ਉਲਝ ਗਿਆ ਸੀ ਕਿਸੇ ਪਾਸੇ ਯਾਰ ਕੋਈ ਗੱਲ ਨਹੀਂ ਬਾਈ ਥੋੜ੍ਹੇ ਦਿਨਾਂ ਤੱਕ ਮਿਲ ਜਾਣਗੇ ਤੈਨੂੰ ਪੈਸੇ ਤੇ ਥੋੜ੍ਹੇ ਦਿਨਾਂ ਤੱਕ ਦਾ ਕੀ ਮਤਲਬ ਯਾਰ ਬਿੰਦਰਾ ਇਹ ਗੱਲ ਹੈ ਕੋਈ ਭਲਾ ਗੱਲਾਂ 'ਚੋਂ ਗੱਲ ਹੈ ਇਹ ਕਿੰਨੇ ਵਾਰੀ ਕਹਿਤਾ ਯਾਰ ਥੋੜ੍ਹੇ ਦਿਨ ਤੂੰ ਮੈਨੂੰ ਇੱਕ ਤਰੀਕ ਦੇ ਦੇ ਯਾਰ ਡੇਟ ਦੇ ਦੇ ਪੱਕੀ ਵੀ ਆਹ ਤਰੀਕ ਨੂੰ ਮੈਂ ਤੈਨੂੰ ਪੈਸੇ ਦੇ ਦੂੰ ਮੈਨੂੰ ਵੀ ਪਤਾ ਲੱਗ ਜੇ ਵੀ ਹਾਂ ਮੈਨੂੰ ਮਿਲ ਜਾਣਗੇ ਭਾਈ ਆਹ ਤਰੀਕ ਨੂੰ ਬਸ ਉਹ ਦਿਨ ਤੋਂ ਇੱਕ ਦਿਨ ਨੱਟ ਪਈ ਮੇਰਾ ਵੀਰ ਬਣ ਕੇ ਪੱਕਾ ਮੈਨੂੰ ਦੱਸ ਦੇ ਬਾਕੀ ਮੈਂ ਤੈਨੂੰ ਹੁਣ ਵੀ ਕਹਿਣਾ ਲੈ ਵੀ ਪੈਸੇ ਮੈਨੂੰ ਉਵੇਂ ਜਿਵੇਂ ਲੈਤੇ ਤੀ ਨਾ ਉਵੇਂ ਮੋੜ ਦੇ ਆਪਾਂ ਵਰਤਦੇ ਰਹਿ ਜਾਂਗੇ ਉਹ ਵਰਤਦੇ ਤਾਂ ਰਹਾਂਗੇ ਪਤੰਦਰਾ ਆਪਾਂ ਕੀ ਟੁੱਟਣ ਲੱਗੇ ਆ ਤੂੰ ਇਹ ਕਿਹੜੀ ਗੱਲ ਕਰਤੀ ਯਾਰ ਉਹ ਮੈਂ ਉਲਝ ਗਿਆ ਸੀ ਥੋੜਾ ਜਿਹਾ ਉਹ ਤਾਂ ਕਰਕੇ ਤੇਰੇ ਪੈਸੇ ਲੇਟ ਹੋ ਗਏ ਬਸ ਕੋਈ ਨਾ 5-7 ਦਿਨਾਂ 'ਚ ਤੈਨੂੰ ਮੈਂ ਫੋਨ ਕਰੂੰਗਾ ਚਲ ਠੀਕ ਹੈ ਠੀਕ ਹੈ ਠੀਕ ਹੈ ਚੰਗਾ ਫਿਰ ਚੰਗਾ ਕੀ ਹੋ ਗਿਆ ਬਾਈ ਉਹ ਮੈਂ ਤਾਂ ਯਾਰ ਖੇਤ ਜਾਣਾ ਸੀ ਮੈਂ ਇੱਧਰ ਨਹੀਂ ਤੁਰ ਗਿਆ ਅੱਛਾ ਅੱਛਾ ਹੋਰ ਦਿਮਾਗ ਕਿਤੇ ਪਿਆ ਰਹਿੰਦਾ ਕੀ ਕਰੀਏ ਅੱਜ ਤਾਂ ਮੈਂ ਬਾਬਾ ਖਿੱਚਿਆ ਬਿੰਦਰ ਮਿਲ ਗਿਆ ਤੇ ਮੈਨੂੰ ਮੈਂ ਕਿਹਾ ਯਾਰ ਤੂੰ 40,000 ਰੁਪਇਆ ਲੈ ਗਿਆ ਮੈਥੋਂ 3 ਮਹੀਨੇ ਦੇ ਕਹਿ ਕੇ ਮਹੀਨੇ ਹੋ ਗਏ 4.5 ਇਹ ਕੰਮ ਨਾ ਕਰ ਭਰਾਵਾ ਮੈਂ ਕਿਹਾ ਮੈਂ ਵਿਸ਼ਵਾਸ ਕਰਕੇ ਪੈਸੇ ਤੈਨੂੰ ਦਿੱਤੇ ਸੀਗੇ ਮੈਂ ਛੇਤੀ ਤੋਂ ਛੇਤੀ ਮੇਰੇ ਪੈਸੇ ਦੇ ਦੇ ਆਪਾਂ ਵਰਤਦੇ ਰਹਿ ਜਾਂਗੇ ਉਹੀ ਤਾਂ ਗੱਲ ਹੈ ਉਹਨੇ ਤਾਂ ਕਮਾਲ ਹੀ ਕਰਤੀ ਹੁਣ ਵਿਸ਼ਵਾਸ ਕਰਕੇ ਪੈਸੇ ਦਿੱਤੇ ਤੇ ਵੀ ਚੱਲ ਪਹਿਲੀ ਵਾਰ ਬੰਦੇ ਨੇ ਪੈਸੇ ਮੰਗੇ ਨੇ ਹਾਂ ਬਾਕੀ ਇਹਦਾ ਬਾਪੂ ਇਮਾਨਦਾਰ ਬੰਦਾ ਸੀ ਨਾ ਮੈਂ ਤਾਂ ਸੋਚ ਲਿਆ ਵੀ ਚੱਲ ਵਧੀਆ ਬੰਦੇ ਨੇ ਮੈਂ ਤਾਂ ਹੀ ਦਿੱਤੇ ਸੀਗੇ ਦੇਖ ਕੇ ਹੁਣ ਐਂ ਚੱਲ ਕਈ ਵਾਰੀ ਬੰਦੇ ਨੂੰ ਉਲਝਣਾਂ 'ਚ ਫਸ ਜਾਂਦਾ ਬੰਦਾ ਵੀ ਲੇਟ ਵੀ ਹੋ ਜਾਂਦੇ ਨੇ ਐਂ ਲਾਰੇ ਲਾਉਣੇ ਤਾਂ ਗਲਤ ਗੱਲ ਹੈ ਨਾ ਫਿਰ ਲਾਰਿਆਂ ਵਾਲੀ ਗਲਤ ਗੱਲ ਹੈ ਤਾਂ ਹੀ ਕਰਕੇ ਮੈਨੂੰ ਜ਼ਿਆਦਾ ਗੁੱਸਾ ਚੜਦਾ ਤੰਗ ਵੀ ਇਹਨੇ ਵਾਲਾ ਕਰਿਆ ਨਾ ਮੈਨੂੰ ਹਾਂ ਫਿਰ ਗੁੱਸਾ ਤਾਂ ਬੰਦੇ ਨੂੰ ਆ ਹੀ ਜਾਂਦਾ ਹੈ ਜਦੋਂ ਮੂਹਰੋਂ ਅਗਲਾ ਤੰਗ ਕਰਦਾ ਪਹਿਲੀ ਗੱਲ ਤਾਂ ਬੰਦੇ ਨੂੰ ਜਵਾਨ ਤੇ ਖੜਨਾ ਚਾਹੀਦਾ ਵੀ ਜੋ ਜਿਹੜੀ ਜਵਾਨ ਕਰ ਲਈ ਭਾਈ ਅਸੀਂ ਉਹਦੇ ਉਤਰੀਏ ਪੂਰਾ ਪੁੱਗੀਏ ਔਖਾ ਹੋਵੇ ਬੰਦਾ ਸੌਖਾ ਹੋਵੇ ਦੇਣੇ ਤਾਂ ਬੰਦੇ ਦੇਣੇ ਹੁੰਦੇ ਨੇ ਪਹਿਲੀ ਬੰਦੇ ਨੂੰ ਸੋਚ ਰੱਖਣੀ ਚਾਹੀਦੀ ਹੈ ਵੀ ਮੇਰਾ ਕਰਾਰ ਆਉਣ ਵਾਲਾ ਭਾਈ ਮੈਂ ਪ੍ਰਬੰਧ ਕਰਕੇ ਰੱਖਾਂ ਚਲ ਕੋਈ ਗੱਲ ਨਹੀਂ ਫਿਰ ਹੁਣ ਕੀ ਕਹਿੰਦਾ ਕਹਿਣਾ ਕੀਤੀਗਾ ਕਹਿੰਦਾ 5-7 ਦਿਨਾਂ ਤੱਕ ਮੈਂ ਤੈਨੂੰ ਆਪ ਫੋਨ ਕਰੂੰਗਾ ਚਲ ਕੋਈ ਨਹੀਂ ਫਿਰ ਦੇਖ ਲਓ ਨਾ ਇਹ ਦੇ ਤਾਂ ਦੇਊਗਾ ਖੈਰ ਇਹਨੂੰ ਵੀ ਪਤਾ ਹੀ ਹੈ ਪੈਸੇ ਤਾਂ ਦੇਣੇ ਪੈਣਗੇ ਪੈਸੇ ਦਿੱਤੇ ਬਿਨਾਂ ਤਾਂ ਖੜਾ ਛੁੱਟਦਾ ਨਹੀਂ ਇਹਨੂੰ ਐਂ ਵੀ ਪਤਾ ਜੇ ਮੇਰੇ ਬਾਪੂ ਕੋਲੇ ਗੱਲ ਕਰਤੀ ਫਿਰ ਵੀ ਔਖਾ ਐਂ ਵੀ ਡਰਦਾ ਹੈ ਬਾਕੀ ਇਹਦਾ ਬਾਪੂ ਤਾਂ ਫਿਰ ਵਧੀਆ ਨਾ ਜੇ ਆਪਾਂ ਕਹਿ ਵੀ ਦੇਈਏ ਪੈਸੇ ਆਪਦੇ ਕੋਲੋਂ ਦੇ ਦੂ ਹਾਂ ਇਹ ਤਾਂ ਹੈ ਚਲ ਕੋਈ ਨਾ ਫਿਰ ਹਜੇ ਤੁਸੀਂ ਡੀਕ ਲਓ ਅਗਲੇ ਦੇ ਵੀ 100 ਪੜਦੇ ਹੁੰਦੇ ਨੇ ਹਜੇ ਤੁਸੀਂ ਨਾ ਗੱਲ ਕਰਿਓ ਨਾ ਨਾ ਹਜੇ ਤਾਂ ਕਾਹਨੂੰ ਕਰਦਾ ਗੱਲ ਤਾਂ ਠੀਕ ਹੈ ਤੇਰੀ ਹੋਰ ਉਹ ਹੈ ਕੋਈ ਹੱਲ ਪੁੱਛਿਆ ਸੀ ਤੂੰ ਬੇਬੇ ਹੋਰਾਂ ਨੂੰ ਜੱਸਾ ਨਾ ਬਾਲਾ ਤੱਤਾ ਆਇਆ ਹੋਇਆ ਫਿਰਦਾ ਕਹਿੰਦਾ ਮੈਨੂੰ ਛੇਤੀ ਪੈਸੇ ਦੇ ਤੱਤਾ ਤਾਂ ਹੋਣਾ ਹੀ ਹੈ 3 ਮਹੀਨਿਆਂ ਦਾ ਕਹਿ ਕੇ ਲਏ ਸੀ ਮਹੀਨੇ ਹੋ ਗਏ 5 ਮੰਗੂ ਅਗਲਾ ਵੀ ਕੀ ਕਰੇ ਭਾਈ ਰੌਲਾ ਤਾਂ ਪਾਉਣਾ ਹੀ ਆ ਅਗਲੇ ਨੇ ਉਹ ਤਾਂ ਤੂੰ ਕਹਿੰਦਾ ਸੀ ਮੈਂ ਛੇਤੀ ਮੋੜ ਦੂੰ ਜੱਸੇ ਨੂੰ ਆਪੀ ਕਿਤੋਂ ਹੱਲ ਕਰਕੇ ਹੁਣ ਤੇਤੋਂ ਤਾਂ ਕੋਈ ਹੱਲ ਨਹੀਂ ਹੋਇਆ ਮੈਨੂੰ ਤਾਂ ਮੇਰੇ ਪੇਕਿਆਂ ਤੋਂ ਮੰਗਣੇ ਪੈ ਗਏ ਚੱਲ ਫਿਰ ਕੀ ਹੋ ਗਿਆ ਜੇ ਮੰਗਣੇ ਪੈ ਗਏ ਕੋਈ ਨਾ ਮੋੜ ਦਾਂਗੇ 6 ਮਹੀਨੇ ਤੱਕ ਉਹਨਾਂ ਨੂੰ ਮੇਰਾ ਹੱਥ ਵਾਲਾ ਤੰਗ ਚੱਲੀ ਜਾਂਦਾ ਮੈਂ ਕੀ ਕਰਾਂ ਕੋਈ ਨਾ ਮੇਰੀ ਹੋਈ ਸੀ ਬੇਬੇ ਨਾਲ ਫੋਨ ਤੇ ਗੱਲ ਉਹ ਕਹਿੰਦੀ ਮੈਂ ਇੱਕ ਅੱਧੇ ਦਿਨ ਤਾਂ ਹੀ ਹੱਲ ਕਰਕੇ ਦਿੰਨੀ ਆ ਤੁਹਾਨੂੰ ਪੈਸੇ ਚੱਲ ਠੀਕ ਹੈ ਫਿਰ ਤਾਂ ਠੀਕ ਤਾਂ ਹੈਗਾ ਉਹਨਾਂ ਨੂੰ ਮੋੜਨੇ ਹੋਣਗੇ ਆਪਾਂ 6 ਮਹੀਨਿਆਂ 'ਚ ਤੈਨੂੰ ਪਤਾ ਉਹਨਾਂ ਦਾ ਵੀ ਪੈਸਾ ਪਹਿਲਾਂ ਬਹੁਤ ਲੱਗ ਚੁੱਕਿਆ ਨਾ ਜਦੋਂ ਮੈਂ ਤੈਨੂੰ ਕਹਿ ਦਿੱਤਾ ਵੀ ਮੋੜ ਦਾਂਗੇ ਹੋਰ ਕੀ ਦੱਬਾਂਗੇ ਉਹਨਾਂ ਦੇ ਪੈਸੇ ਭਲਾ ਠੀਕ ਆ ਚੱਲ ਚਾਹ ਬਣਾ ਕੇ ਲਿਆ ਫਿਰ ਲਿਆਉਣੀ ਹਾਂ ਵਿੰਦਰ ਕੀ ਹਾਲ ਵਾਲ ਹੈ ਠੀਕ ਹੈ ਠੀਕ ਹੈ ਅੱਛਾ ਹੋ ਗਿਆ ਪੈਸੇ ਦਾ ਪ੍ਰਬੰਧ ਮਿਹਰਬਾਨੀ ਭਰਾਵਾ ਮਿਹਰਬਾਨੀ ਤੇਰੀ ਹਾਂ ਮੈਂ ਖੇਤ ਹੀ ਹਾਂ ਫਿਰ ਉਰੀ ਆ ਜਾ ਅੱਛਾ ਚੱਲ ਫਿਰ ਮੈਂ ਆ ਜੂੰਗਾ ਹੁਣ ਫਿਰ 5:30 ਹੋ ਗਏ ਮੈਂ 6 ਵਜੇ ਹੋਊਂਗਾ ਤੇਰੇ ਕੋਲ ਘਰ ਆ ਜੂੰ ਕੋਈ ਗੱਲ ਨਹੀਂ
हाँ हाँ आ जाऊँ कोई गल नहीं। ठीक है भाई ठीक है चल कंजर ने कर ही दिता प्रबंध, मैनू तो ऐसी ये होर लटकाऊगा जी। चल वधिया हो गया, जस्सा पैसे फड़ के लै गया, दिमाग तो टेंशन जी ले गई, मैं तो बाला बोझ सी इहदे पैसों दा। ते होर तीन महीनों का कह के ले सी, महीने पांच बाद मोड़े गए है बेचारे, नाले अपना विहार खराब हो गया, अगे तो मंगण जोगे भी नहीं रहे अगले तो। हुण की करिए फिर, किहड़ा जी करदा सीगा लेट करन नूं, तंगी फंगी बाली आ गई ना अपने ते। हाँ जी तां किहदा करदा हुंदा है, चल शुक्र है परमात्मा दा मोड़े तां गए ना। होर हाँ वह फोन की बैटरी जमा ही डेड हो गई सी, मैं फिर चार्ज दे लाता बंद करके, जो तो मैं वेख्या सोडा फोन आया बस ओदी वारी आई सी। मैं मेरे कोले ही फोन आया थी जगतार दा, मैं बैटरी ना डाउन हो गई। अच्छा हाँ हाँ भाई दसी जांदा, कहिंदा जगतार दा फोन आया सी, मेरे भी कुदरती याद आ गया भी फोन तां मैं बंद करके चार्ज लाया सी। हाँ भी ओनू ऑन करा, कई बार कोई फोन कर लैंदा। हाँ ना ना सारे ठीक ठाक। हाँ तुसी किवें हो? बस कुछ नहीं करते बैठे सी। हाँ तुसी करी लो बाई नाल गल, आलो करी बाई गल लो। हाँ जगतार मैं तो हाँ हूँ ही आया थी बस, मैं आख्या करा जाके गल, इन्हें कितने फिर ऑन कर लिया होगा। हाँ उत्थे तो फिर बाली गल नहीं हुई, होर ठीक ठाक है कम कार वधिया? चल शुक्र है परमात्मा का शुक्र है। अच्छा अच्छा हाँ बन जूगा राजवीर का भी बन जू। हाँ सत्त अठ महीने की लगता है अं लंघ जाते हैं। हाँ बेबे नाल करा ले, बेबे करी गल अं ला ले बस कट्टे ना। हेलो हाँ सत श्री अकाल पुत, सत श्री अकाल, हो ठीक हो? हाँ मैं तो ठीक हाँ पुत, वधिया तुसी दसो। आ गए तुसी? हाँ अज स्मेल जी आई जांदी, साग बनाया और। अच्छा अज आऊ नज़ारा रोटी खाण दा, और आना तो हैगा ही है। रोटी मक्की दी लाहां कि बाजरे दी? बाजरे दी लाला करारी जी यार। ठीक है लाला नहीं है। हाँ और क्यों पा दी खासा? ठीक है मैं फिर हाथ मुँह धो के कपड़े बदल लूँ। कोई ना फिर उन्होंने आप जिन्हों ठेके दिने वाण उन्होंने गल करके देखते हैं। ठीक है कोई ना, लै हुण पैसे कट गए मेरे प्रोसैस च बेबे, इन्ने फिर उन्होंने हजे बन नहीं ना लगे उत्थे, वह कहते चंडीगढ़ वाले एजेंट नूं देना लख रुपया तेरे काम वास्ते, हुण कहते तू प्रबंध करके दे, हुण ठेके वाले नूं पुछना पऊ बेबे जे प्रबंध करनगे तां। अच्छा चल पुछ के देख लै पुत्त। बस बेबे कहते चार पाँच महीने का ही औखा है, फिर तो इधर वधिया पैसे मिलन लग जाएंगे मैनू। अच्छा चल कोई ना लग जाएगी। ਕੀ ਕਰਦੇ ਹੋ? ਮੈਂ ਤਾਂ ਮੱਝ ਦੇਖਦਾ ਸੀ, ਮੈਂ ਠੀਕ ਲੱਗਦੀ ਹੁਣ ਤਾਂ। ਹਾਂ ਹੁਣ ਤਾਂ ਠੀਕ ਹੈ, ਗਾਲ ਕਰੀ ਜਾਂਦੀ ਹੈ ਹੁਣ ਤਾਂ। ਕੋ ਆਪਣੀ ਉਹ ਗਲਤੀ ਰਹੇਗੀ ਹੋਰ, ਨਿਗਾਹ ਨਹੀਂ ਵੱਜੀ ਕਿਤੇ। ਆਪਾਂ ਹੁਣ ਤਾਂ ਇਹਦੀ ਕੱਟਾ ਕੀ ਚੰਗੂ ਇਹਨਾਂ ਨੇ ਕਾ। ਬੀਪੀ ਘਟ ਗਿਆ ਉਹਦਾ ਸਾਰਾ, ਨਹੀਂ ਕੱਟੇ ਤਾਂ ਹੁੰਦੇ ਜੇ ਹੁੰਦੇ ਨੇ, ਇਹਦਾ ਚਾਤਰ ਚਲਾ ਕੇ ਲੀਲੀਆਂ ਅੱਖਾਂ ਵਾਲਾ। ਨੀਲੀਆਂ ਅੱਖਾਂ ਇਹਦੀਆਂ ਨੀਲੀਆਂ। ਬਹਿ ਜਾ ਉਹ ਬਹਿ ਜਾ, ਪੂਰਾ ਚਸ਼ ਚਲਾ ਕੇ ਤਾਂ ਐਂ ਹੋ ਗਿਆ ਵੀ ਚਲ ਕੀ ਚੰਗੂਗਾ ਇਹ। ਬੀਪੀ ਘਟੇ ਕਰਕੇ ਮੈਂ ਤਾਂ ਹੀ ਤਾਂ ਉੱਠੇ ਨਹੀਂ ਜਾਂਦਾ, ਤਾਂ ਹੀ ਤਾਂ ਉੱਠੇ ਨਹੀਂ ਜਾਂਦਾ ਸੰਦੇ ਘਰ ਕੱਖ ਨਹੀਂ ਖਾਦੇ ਕੱਲ। ਤਾਂ ਕਰਕੇ ਹੋ ਗਿਆ ਨਾ, ਇਹ ਤਾਂ ਮਾੜਾ ਜਿਹਾ ਬੰਨ ਨਹੀਂ ਦੇਵੇ ਅਸਲ ਪਾ ਕੇ। ਹੋਰ ਆ ਹੁਣ ਦੂਰ ਹੈ, ਹੁਣ ਨਹੀਂ ਮੂੰਹ ਜਾਂਦਾ ਵਧੀਆ। ਤੇ ਪਿੱਛੇ ਹਟ ਕੇ ਤਾਂ ਜਾਏ ਪਰ ਇਹ ਸਾਰਾ ਇੰਨਾ ਚਕਾਉਂਦੀ ਹੁਣ, ਨਿਗਾਹ ਪਈ ਜਾਂਦੀ ਹੁਣ ਆਪਦੇ ਵਰਗਾ ਹੁੰਦਾ ਯਾਰ ਪਸ਼ੂ ਵੀ, ਗੌਰ ਹੀ ਨਹੀਂ ਹੋਈ। ਹੋਰ ਸੱਚ ਰਾਜੂ ਪੈਸੇ ਦੇ ਗਿਆ ਦੁੱਧ ਵਾਲਾ ਜਿਹੜਾ ਰਹਿੰਦਾ 3000 ਉਹਦੇ ਕਨੀ? ਅੱਛਾ ਦੇ ਗਿਆ? ਹਾਂ ਦੇ ਗਿਆ। ਚਲ ਵਧੀਆ ਹੋ ਗਿਆ ਸੱਚ, ਉਹ ਸਭ ਪਰ ਮੈਂ ਬਿੰਦਰ ਤੋਂ ਵੀ ਫੜ ਲਿਆ ਪੈਸੇ 40,000 ਰੁਪਇਆ ਜਿਹੜਾ ਲੈਣਾ ਸੀ। ਹਾਂ ਮੈਂ ਤੈਨੂੰ ਦੱਸਣਾ ਭੁੱਲ ਗਿਆ, ਮੈਂ ਭਲਾ ਬਾਰੀ 'ਚ ਰੱਖਤਾ ਆਪਣੀ 'ਚ। ਕੋਈ ਗੱਲ ਨਹੀਂ ਤਾਂ ਹਾਲੇ ਪਾਸੇ ਰੱਖਿਆ। ਅੱਛਾ ਹਾਂ ਉਹ ਆਏ ਆ ਨਾ ਫਿਰ ਮੈਂ ਬੈਂਕ 'ਚ ਜਮ੍ਹਾਂ ਕਰਾ ਆਵਾਂਗੇ। ਹਾਂ ਹਾਂ ਘਰੇ ਤਾਂ ਜਿੰਨੇ ਮਰਜ਼ੀ ਹੁਣ ਖੁਰੀ ਜਾਂਦੇ ਨੇ ਪੈਸੇ, ਨਾਲੇ ਘਰੇ ਪੈਸਾ ਰੱਖਣਾ ਨਹੀਂ ਚਾਹੀਦਾ। ਹੋਰ ਆਪਣਾ ਸਰੀ ਜਾਂਦਾ, ਬਾਕੀ ਸਰੀ ਜਾਂਦਾ ਆਪਣਾ ਦੁੱਧ ਵਾਧਣਾ ਸਰੀ ਜਾਂਦਾ। ਹੋਰ ਕਬੀਲਦਾਰੀ ਦੁੱਧ ਨਾਲ ਚੱਲੀ ਜਾਂਦੀ ਆ। ਹਾਂ ਧਰ ਆਵਾਂਗੇ ਹੁਣ ਤਾਂ ਸੁੱਖ ਨਾ ਇਹ ਵੀ ਸੂਪੀ। ਇਹਦਾ ਪੈ ਜਾ ਕਰੂਗਾ ਦੁੱਧ ਸੁੱਕਣਾ ਬਥੇਰਾ ਥੱਲੇ।
चल कोई गल नहीं, जे तुसी बैंक जाना है मैं दस दियो। जाऊंगा मैं, खेत जान तो पहले जाऊंगा। अच्छा हाँ, उदों बग जाऊंगा। चल तुसी बैठे हो, इन्ने मैं लेटी बाले मैं तरिया तरिया। पखे की तो हम कोई लोड़ नहीं है ना, ना लाया करो चाहे ना ना। हूं तो ठंड हो रही है, वधिया मौसम बदल गया ना, गड़े गुड़े पे रहे कि ठंडी हवा वगदी है। हूं तो ना लाया करो। वो बिंदर ने पैसे देते ना बेबे, जेडे लेने थे उतो आपा। अच्छा हाँ। चल वधिया होगा देते। मैं तेन आख्या दी भी बंदे तो बहुत ईमानदार ने जसे, कई बार बंदा कबीलदारियों लेट फेट हो जाता, तंगी फंगी आई जाती है ना। हाँ तंगी फंगी आ गई, कह दी बिंदर ना रखते नहीं है बंदे तो बहुत ईमानदार। हाँ ठीक ने कर। बंदे बाकी जैसे कले बंदे ने उन्होंने बुढ़िया ही वधिया ने, ईमानदार ने, इधर आउंदियां जांदियां ना अड्डे ते बुला के लंघदियां ने भाई रोज ही वधिया। अच्छा ते होर मेरी गल सुनो। हाँ पैसे कित्थे रखे ने तुसी, मैनूं तां कित्थे लब्भे नहीं हैगे। अच्छा लब्भे नहीं ना, तां हां वाले खाने च तां रखे थे जिथे रखदे हुंदे आ। ले पा जा, नहीं थे मैनूं नहीं थे हैगे, ਉੱਥੇ ਹੀ ਰੱਖਦੇ ਹੁੰਦੇ ਆਪਾਂ। ਨਾ ਮੈਂ ਤਾਂ ਸਾਰੇ ਕਿਤੇ ਪਾਲੇ ਹੀ, ਉੱਥੇ ਪਏ ਹੋਣੇ ਕਿਤੇ, ਹੋਰ ਕਿੱਧਰ ਜਾਣੀ ਤੀ। ਕੀ ਹੋ ਗਿਆ ਬੇਬੇ? ਕੁਛ ਨਹੀਂ, ਉਹ ਤਾਂ ਪੈਸੇ ਰੱਖੇ ਤੀ ਜੱਸੇ ਨੇ ਕਿਤੇ, ਸੁਖਪਾਲ ਨੂੰ ਮਿਲੇ ਨੀ, ਹੁਣ ਆਪ ਦੇਖਣ ਗਏਗਾ। ਅੱਛਾ ਕਮਾਲ ਹੋ ਗਈ ਯਾਰ, ਐਂ ਕਿੱਧਰ ਪਾ ਕੇ ਪੈਸੇ? ਤੁਸੀਂ ਕਿਤੇ ਹੋਰ ਨਾ ਰੱਖਦੇ? ਲੈ ਕਮੋ ਬੇਬੇ, ਤੂੰ ਤਾਂ ਨਹੀਂ ਪੈਸੇ ਆਸੇ ਪਾਸੇ ਰੱਖਦੇ ਕਿਤੇ ਅਲਮਾਰੀ ਚੋਂ? ਨਾ ਨਾ ਜੱਸੇ, ਮੈਂ ਤਾਂ ਕੱਲ ਦੀ ਨਾ ਅਲਮਾਰੀ ਖੋਲ ਕੇ ਵੀ ਨਹੀਂ ਦੇਖੀ, ਉੱਥੇ ਹੀ ਪਏ ਹੋਣੇ ਕਿਤੇ। ਕਮਾਲ ਹੋ ਗਈ ਯਾਰ, ਪੈਸੇ ਫਿਰ ਗਏ ਕਿੱਧਰ? ਸੁਪਾਲ ਤੂੰ ਤਾਂ ਨਹੀਂ ਕਿਤੇ ਰੱਖ ਕੇ ਭੁੱਲ ਗਈ? ਲੈ ਕਮਾਲ ਹੋ ਗਈ ਤੁਹਾਡੇ ਕੋਲ, ਤੁਸੀਂ ਤਾਂ ਮੈਨੂੰ ਦੱਸਿਆ ਕਿ ਬਿੰਦਰ ਨੇ ਪੈਸੇ ਤੇ ਨਮਾਰੀ 'ਚ ਰੱਖੇ ਨੇ, ਤੁਸੀਂ ਨਾ ਭੁੱਲ ਗਏ ਹੋਵੋਗੇ ਤੇ ਹੋਰ ਰੱਖਦੇ ਹੋਣ ਨਮਾਰੀ 'ਚ ਨਾ ਰੱਖੇ ਹੋਣ। ਮੈਂ ਕਿੱਥੇ ਰੱਖੇ ਭੁੱਲਣੇ ਦੀਗੇ, ਮੈਂ ਤਾਂ ਕੱਲ੍ਹ ਹੁਣ ਸਾਰਾ ਅਲਮਾਰੀ 'ਚ ਸਮੇ ਨੇ। ਫਿਰ ਜੇ ਨਮਾਰੀ 'ਚ ਰੱਖੇ ਤੇ ਪੈਸੇ ਗਏ ਕਿੱਧਰ ਨੂੰ? ਅਲਮਾਰੀ 'ਚ ਤਾਂ ਕਿੱਦਾਂ ਜਾ ਸਕਦੇ ਨੇ, ਤੁਸੀਂ ਧਿਆਨ ਨਾਲ ਦੇਖ ਲਓ ਨਮਾਰੀ। ਰਾਜਵੀਰ ਮੈਂ ਸਾਰੇ ਨਮਾਰੀ ਫਰੋਲਤੀ ਬਾਈ, ਸਾਰੇ ਕੱਪੜੇ ਲੀੜੇ ਫਰੋਲਤੇ, ਮੈਂ ਕਿਤੇ ਨਹੀਂ ਮਿਲੇ ਮੈਨੂੰ ਪੈਸੇ। ਤੁਸੀਂ ਪੱਕਾ ਲਿਆਏ ਸੀ ਕਿ ਨਾ ਪੈਸੇ? ਲੈ ਯਾਰ ਤੂੰ ਤਾਂ ਐਂ ਕਰਦੀ ਆ, ਮੈਂ ਸ਼ਰਾਬੀ ਕਬਾਬੀ ਹੁੰਦਾ ਹੈ। ਮੈਨੂੰ ਫੋਨ ਆਇਆ ਖੇਤ ਬਿੰਦਰ ਦਾ, ਮੈਂ ਉਹਨੂੰ ਕਿਹਾ 6:15 ਵਜੇ ਆਉਂਗਾ ਮੈਂ, ਮੈਂ ਗਿਆ ਉਹਦੇ ਕੋਲ ਪੈਸੇ ਲੈਣ, ਬਾਹਰ 'ਚ ਖੜਾ ਤੀ ਉਹ, ਮੈਂ ਉਹ ਪੈਸੇ ਫੜ ਕੇ ਲੈ ਕੇ ਆਇਆ। ਫਿਰ ਕਿਤੇ ਹੋਰ ਨਾ ਧਰਤੇ ਹੁਣ, ਯਾਦ ਕਰ ਲਓ ਜੇ ਤੁਸੀਂ ਮੈਨੂੰ ਕਿਹਾ ਵੀ ਰੋਟੀ ਲਾ ਦੇ ਮੇਰੀ, ਮੈਂ ਮੂੰਹ ਹੱਥ ਧੋ ਕੇ ਕੱਪੜੇ ਬਦਲ ਕੇ ਰੋਟੀ ਖਾਣਾ, ਉਹ ਤੁਸੀਂ ਮਾਰੀ 'ਚ ਪੈਸੇ ਰੱਖੇ ਨੇ? ਹਾਂ ਉਹਦੇ ਰੱਖਣੇ ਤੀ, ਹੋਰ ਕਦੋਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਫਿਰ ਪੈਸੇ ਗਏ ਕਿੱਧਰ, ਤੁਸੀਂ ਠੰਡੇ ਦਿਮਾਗ ਨਾਲ ਬਹਿ ਕੇ ਯਾਦ ਕਰ ਲਓ ਵੀ ਪੈਸੇ ਰੱਖੇ ਕਿੱਥੇ ਨੇ, ਕਿਤੇ ਹੋਰ ਨਾ ਰੱਖਦੇ ਹੁਣ ਬਦਲਵੀਂ ਜਗ੍ਹਾ 'ਤੇ, ਕਿਤੇ ਨਮਾਰੀ 'ਚ ਨਾ ਰੱਖੇ ਹੁਣ। ਆਹੋ ਜੱਸੇ ਯਾਦ ਕਰ ਲੈ ਤੂੰ, ਕਿਤੇ ਹੋਰ ਨਾ ਰੱਖ ਕੇ ਭੁੱਲ ਗਿਆ ਉਵੇਂ, ਐਂ ਪੈਸੇ ਕਿੱਧਰ ਗਏ? ਮੈਨੂੰ ਤਾਂ ਲਾ ਜੱਸੇ ਤੂੰ ਰੱਖੀ ਕਿਤੇ ਹੋਰ ਨੇ ਭਾਈ, ਭੁੱਲ ਭੱਲ ਗਿਆ ਰੱਖ ਕੇ, ਟਰੰਕ ਟਰੁੰਕ ਫਰੋਲ ਲਓ, ਟੀਵੀ ਵਾਲਾ ਕੈਬੰਜਾ ਫਰੋਲ ਲਓ। ਨਾ ਨਾ ਰੱਖੇ ਤਾਂ ਮੈਂ ਅਲਮਾਰੀ 'ਚ ਹੀ ਨੇ, ਹੋਰ ਤਾਂ ਮੈਂ ਕਿੱਥੇ ਰੱਖਤੇ? ਬੇਬੇ ਮੈਂ ਤਾਂ ਸਾਰਾ ਕੁਛ ਫਰੋਲ ਲਿਆ, ਕਿਤੇ ਵੀ ਨਹੀਂ ਮਿਲੇ ਮੈਨੂੰ ਤਾਂ ਪੈਸੇ, ਕਿਤੇ ਤਾਂ ਮਿਲਦੇ ਜੇ ਰੱਖੇ ਹੋਏ ਹੁੰਦੇ। ਤੂੰ ਯਾਦ ਕਰ ਭਾਈ, ਫੇਰ ਵੀ ਇੱਕ ਵਾਰੀ ਤੁਸੀਂ ਹੋਰ ਦੇਖ ਲਓ ਆਸੇ ਪਾਸੇ, ਹੋਰ ਕਿੱਧਰ ਗਏ, ਘਰੀ ਹੋਣਗੇ। ਦੇਖ ਤਾਂ ਲੈਨੇ ਆ, ਚੱਲ ਹੁਣ ਮੈਨੂੰ ਯਾਦ ਆਇਆ ਰੱਖੇ ਤਾਂ ਅਲਮਾਰੀ 'ਚ ਹੀ ਨੇ, ਕਿਰਨ ਦੁਆਰੇ ਦੇਖ ਲੈਨੇ ਫਿਰ ਹੈ। ਬਹੁਤ ਹੈਰਾਨੀ ਦੀ ਗੱਲ ਆ ਯਾਰ, ਕਮਾਲ ਹੋ ਗਈ, 40,000 ਗਿਆ ਕਿੱਧਰ, 40,000 ਰੁਪਏ ਦਾ ਪਤਾ ਹੀ ਨਹੀਂ ਲੱਗਿਆ। ਕੀ ਪਤਾ ਯਾਰ, ਆਹੀ ਤਾਂ ਗੱਲ ਹੈ ਕਿ 40,000 ਗਿਆ ਤਾਂ ਗਿਆ ਕਿੱਥੇ, ਕਮਾਲ ਹੀ ਹੋਈ ਪਈ ਹੈ ਤਾਂ। ਮੇਰੇ ਮੂੰਹ 'ਚੋਂ ਫਿਰ ਉਹੀ ਸੱਚ ਨਿਕਲਦਾ ਵੀ ਚੱਕੇ ਹੀ ਹੈ ਆਖਰ ਕਿਸੇ ਨੇ। ਹਾਂ ਫਿਰ ਹੋਰ ਤਾਂ ਕਿੱਧਰ ਜਾ ਸਕਦੇ ਨੇ, ਚੱਕੀ ਹੈ ਕਿਸੇ ਨੇ। ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਹੈ ਵੀ ਐਂ ਗਏ ਕਿੱਧਰ, ਐਂ ਕੀ ਪੈਰ ਲਾ ਗਏ ਹੁਣ ਪੈਸੇ ਚੱਕੇ ਤੋਂ ਬਿਨਾਂ। ਆਪਣੇ ਘਰੇ ਤਾਂ ਪਹਿਲਾਂ ਇਹੋ ਜਿਹਾ ਕੁਛ ਹੋ ਹੀ ਨਹੀਂ ਤੀ, ਮੈਂ ਤਾਂ ਐਂ ਹੈਰਾਨ ਹਾਂ। ਹੈਰਾਨ ਤਾਂ ਹੈਗੀ ਆ, ਹੁਣ ਕਰੀਏ ਕੀ ਪਤਾ ਹੁਣ ਯਾਰ, ਕੋਈ ਸਬੂਤ ਵੀ ਨਹੀਂ, ਕਿਹਨੂੰ ਕਹਿ ਦੀਏ ਬਿਨਾਂ ਸਬੂਤ ਤੋਂ। 40,000 ਰੁਪਇਆ ਕਿਤੇ ਥੋੜ੍ਹਾ ਥੋੜ੍ਹੀ ਹੁੰਦਾ। ਥੋੜ੍ਹਾ ਤਾਂ ਨਹੀਂ ਹੁੰਦਾ, ਜੇ ਪਰਿਵਾਰ 'ਚ ਇਹੋ ਜਿਹਾ ਕੁਛ ਹੋਣ ਲੱਗ ਗਿਆ ਫਿਰ ਗੱਲਾਂ ਕਿਹੜੀਆਂ ਰਹਿ ਗਈਆਂ ਪਰਿਵਾਰ ਵਾਲੀਆਂ। ਹੁਣ ਕੋਈ ਭੂਤ ਤਾਂ ਪੈਸੇ ਕੱਢ ਕੇ ਲਏ ਨਹੀਂ ਗਈ ਦੀਵਾਰੀ 'ਚੋਂ, ਆਖਰ ਕੱਢੇ ਤਾਂ ਕਿਸੇ ਬੰਦੇ ਨਹੀਂ ਨੇ। ਅਤੇ ਹੋਰ ਬੜਾ ਜੱਬ ਹੋਇਆ ਯਾਰ, ਮੈਂ ਹੁਣ ਜਿੱਕਰ ਡਾਕੇ ਵੱਜਣ ਲੱਗ ਗਏ ਪਟ ਗਏ ਪੂਰੇ। ਮੈਨੂੰ ਤਾਂ ਨੀਂਦ ਨਹੀਂ ਆਈ ਸਾਰੀ ਰਾਤ। ਨੀਂਦ ਕਿੱਥੋਂ ਆਵੇ, ਮੈਂ ਤਾਂ ਆਪ ਟੈਨਸ਼ਨ 'ਚ ਪੈ ਰਹੀ ਹਾਂ। ਹੁਣ ਟੁੱਲੇ ਆਈ ਜਾਂਦੇ ਨੇ ਸਮਾਂ, ਅੱਖਾਂ ਲਾਲ ਹੋ ਰਹੀਆਂ ਨੇਗੀਆਂ। ਇੱਥੇ ਮੇਜਰ ਮਿਲਿਆ ਮੈਨੂੰ, ਕਹਿੰਦਾ ਇਹ ਅੱਖਾਂ ਜੀਆਂ ਕਰ ਰੱਖੀਆਂ ਤੈਂ, ਹੁਣ ਕਿਸੇ ਨੂੰ ਕੀ ਦੱਸੀਏ। ਹੋਰ ਭੁਪਿੰਦਰ। ਹਾਂ ਬਾਈ। ਇੱਕ ਮਿੰਟ ਗੱਲ ਸੁਣੀ, हाँ भाई जैसे
ਇੱਕ ਮਿੰਟ ਬੰਦ ਕਰੀ ਯਾਰ ਮੈਂ ਤਾਂ ਐ ਕਹਿੰਦੀ ਸੀ ਜਿਹੜਾ ਮੈਂ ਤੇਥੋਂ ਉਹਦੇ 40,000 ਰੁਪਇਆ ਲੈ ਕੇ ਗਿਆ ਸੀ ਉਹ ਘਰੋਂ ਗਵਾਚ ਗਿਆ ਯਾਰ ਅੱਛਾ ਉਹ ਕਿਵੇਂ ਗਵਾਚ ਗਿਆ ਬਾਈ ਪਤਾ ਹੀ ਨਹੀਂ ਯਾਰ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਤੂੰ ਮੈਨੂੰ ਐਂ ਦੱਸ ਮੈਂ ਤਾਂ ਤੇਥੋਂ ਪੈਸੇ ਲੈ ਗਿਆ ਸੀ ਹੈਨਾ ਲੈ ਕਮਾਲ ਹੋ ਗਈ ਲੈ ਗਿਆ ਸੀ ਹੋਰ ਕੀ ਲੈ ਕੇ ਨਹੀਂ ਗਿਆ ਮੈਂ ਤਾਂ ਤੈਨੂੰ ਆਪ ਫੋਨ ਕਰਕੇ ਸਪੈਸ਼ਲ ਸੱਦਿਆ ਸੀ ਵੀ ਭਾਈ ਪੈਸੇ ਲੈ ਜਾ ਆਪਦੇ ਹਾਂ ਸੱਦਿਆ ਤਾਂ ਹੈਗਾ ਤੇ ਮੇਰੇ ਕੋਲੇ ਫੋਨ ਆਇਆ ਜਦੋਂ ਤੇਰਾ 6 ਵਜੇ ਦਾ ਟਾਈਮ ਸੀ ਮੈਂ ਖੇਤ ਸੀਗਾ ਹਾਂ ਫਿਰ ਤੂੰ ਸਵਾ ਕੁ ਸੀ ਆਇਆ ਮੇਰੇ ਕੋਲ ਘਰੇ ਆਜਾ ਆਜਾ ਜੱਸੇ ਬਾਈ ਹੋਰ ਠੀਕ ਹੈ ਠੀਕ ਹੈ ਪੈਸਿਆਂ ਦਾ ਹੱਲ ਹੋ ਗਿਆ ਸੀ ਮੈਂ ਹਾਲੇ ਪਹਿਲਾਂ ਜੱਸੇ ਬਾਈ ਨੂੰ ਫੋਨ ਕਰਾਂ ਚੱਲ ਮਿਹਰਬਾਨੀ ਭਰਾ ਫਿਰ ਤੇਰੀ ਉਹ ਬਾਈ ਯਾਰ ਤੇਰੇ ਪੈਸੇ ਮੈਂ ਲੇਟ ਨਹੀਂ ਕਰਨਾ ਚਾਹੁੰਦਾ ਸੀ ਉਹ ਮੱਲੋ ਮੱਲੀ ਲੇਟ ਹੋ ਗਏ ਹਾਥੀ ਵਾਲਾ ਤੰਗ ਸੀਗਾ ਹੁਣ ਵੀ ਬਾਈ ਮੈਂ ਆਪਦੇ ਸਹੁਰਿਆਂ ਤੋਂ ਫੜ ਕੇ ਦਿੱਤੇ ਤੈਨੂੰ ਉਹਨਾਂ ਦਾ ਅੱਗੇ ਖਰਚਾ ਵਾਲਾ ਹੋ ਗਿਆ ਕਈ ਝਮੇਲੇ ਜੇ ਪੈ ਗਏ ਸੀ ਉਹਨਾਂ ਦੇ ਵੀ ਅੱਛਾ ਐਂ ਹੈ ਬਾਈ ਅੱਜ ਕੱਲ੍ਹ ਹਰੇਕ ਦੇ ਸਾ ਇਹ ਹਾਲ ਹੈ ਯਾਰ ਸਾਰਿਆਂ ਦੀਆਂ ਕਬੀਲਦਾਰੀਆਂ ਔਖੀਆਂ ਹੋਈਆਂ ਪਈਆਂ ਹਾਂ ਸਹੀ ਗੱਲ ਆ ਬਾਈ ਤੇਰੀ ਲੈ ਬਾਈ ਯਾਰ ਆਪਦੇ ਪੈਸੇ ਗਿਣ ਲੈ ਯਾਰ ਉਹ ਗਿਣਨ ਨੂੰ ਕੀ ਤੇ ਹੁਣ ਤਸੱਲੀ ਨਹੀਂ ਹੈਗੀ ਤੇਰੇ ਤੇ ਕਮਾਲ ਹੈ ਯਾਰ ਬਸ ਤੂੰ ਪੈਸੇ ਫੜ ਕੇ ਤੁਰ ਗਿਆ ਮੈਥੋਂ ਐਂ ਹੁਣ ਘਰੋਂ ਕਿੱਧਰ ਭੱਗ ਗਏ ਕਿਤੇ ਰਾਜ ਤਾਂ ਨਹੀਂ ਸਿੱਟ ਗਿਆ ਨਾ ਨਾ ਰਾਜ ਤਾਂ ਕਾਹਦਾ ਡਿੱਗਣੇ ਦੀ ਯਾਰ ਮੈਂ ਘਰੇ ਜਾ ਕੇ ਅਲਮਾਰੀ 'ਚ ਸਾਹਮੇ ਨੇ ਮੈਂ ਸੁਪਾਲ ਨੂੰ ਵੀ ਦੱਸਿਆਗਾ ਮੈਂ ਕਿਹਾ ਵੀ ਮੈਂ ਪੈਸੇ ਸਾਂਭਤੇ ਮੈਂ ਜਦੋਂ ਨਾ ਖੇਤ ਜਾਊਂਗਾ ਜਾਂਦਾ ਹੋਇਆ ਮੈਂ ਬੈਂਕ 'ਚ ਜਮ੍ਹਾਂ ਕਰਾ ਦੂੰਗਾ ਹਾਂ ਉਦੋਂ ਫੜਾ ਦੀ ਮੈਨੂੰ ਅਤੇ ਜਦੋਂ ਮੈਂ ਮੰਗੇ ਬਾਹਰ ਆ ਕੇ ਕਹਿੰਦੀ ਹੈ ਕਿ ਅਲਮਾਰੀ 'ਚ ਤਾਂ ਪੈਸੇ ਨਹੀਂ ਹੈਗੇ ਕਮਾਲ ਹੋ ਗਈ ਯਾਰ ਐਂ ਫਿਰ ਅਲਮਾਰੀ 'ਚੋਂ ਪੈਸੇ ਕਿੱਧਰ ਭੱਗ ਗਏ ਇਹ ਤਾਂ ਹੁਣ ਰੱਬ ਨੂੰ ਪਤਾ ਬਾਈ ਹਾਂ ਗੱਲ ਤਾਂ ਤੇਰੀ ਠੀਕ ਹੈ ਯਾਰ ਚੱਲ ਚੰਗਾ ਬਾਈ ਮੈਂ ਤਾਂ ਹੀ ਪੁੱਛਦਾ ਸੀ ਤੈਨੂੰ ਚੰਗਾ ਮੈਨੂੰ ਬਿੰਦਰ ਵੀ ਟੱਕਰਿਆ ਸੀਗਾ ਮੈਂ ਉਹਨੂੰ ਵੀ ਕਿਹਾ ਸੀ ਮੈਂ ਯਾਰ ਤੇਥੋਂ ਜਿਹੜਾ 40,000 ਰੁਪਇਆ ਲੈ ਕੇ ਗਿਆ ਸੀ ਮੇਰੇ ਤਾਂ ਮੈਂ ਪੈਸੇ ਗਵਾਚ ਗਏ ਪਤਾ ਨਹੀਂ ਕਿੱਧਰ ਭੱਗ ਗਏ ਅੱਛਾ ਉਹ ਤਾਂ ਹੁਣ ਭੁੱਲ ਜਾਓ ਪੈਸੇ ਤੁਸੀਂ ਪਤਾ ਨਹੀਂ ਕਿੱਧਰ ਨੂੰ ਭੱਗ ਗਏ ਐਂ ਨਹੀਂ ਸਮਝ ਆਉਂਦੀ ਯਾਰ ਚਾਰਾਂ 'ਚੋਂ ਕਿਹੜਾ ਚੋਰ ਹੋਇਆ ਮੈਂ ਤੁਹਾਨੂੰ ਇੱਕ ਗੱਲ ਕਹਾਂ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ ਨਾ ਨਾ ਦੱਸ ਕੇ ਆਪਣੀ ਰਾਜਵੀਰ ਨੂੰ ਜਗਤਾਰ ਨੇ ਫੋਨ ਕਰਿਆ ਤੇ ਉੱਧਰੋਂ ਵੀ ਇੱਧਰੋਂ ਉਹਨਾਂ 1,00,000 ਰੁਪਏ ਦਾ ਪ੍ਰਬੰਧ ਕਰਕੇ ਚੰਡੀਗੜ੍ਹ ਏਜੰਟ ਹੁੰਦੇ ਰਾਜਵੀਰ ਨੇ ਆਪਣੀ ਜਿਹਨਾਂ ਨੂੰ ਜ਼ਮੀਨ ਦਿੱਤੀ ਹੋਈ ਠੇਕੇ 'ਤੇ ਉਹਨਾਂ ਤੋਂ ਪੈਸੇ ਪੁੱਛੇ ਤੇ ਉਹ ਕਹਿੰਦੇ ਹਜੇ ਪ੍ਰਬੰਧ ਹੋਰ ਨਹੀਂ ਸਕਦਾ ਕਿਤੋਂ ਹੋਰ ਕਰ ਲਓ ਮੈਂ ਤਾਂ ਬੇਬੇ ਕੋਲ ਗੱਲਾਂ ਕਰਦੀ ਨੂੰ ਸੁਣਿਆ ਤੀ ਇਹਨੂੰ ਬੇਬੇ ਨੂੰ ਫਿਕਰ ਜਾ ਪੈ ਗਿਆ ਗੱਲ ਸੁਣ ਕੇ ਵੀ ਕਿਤੇ ਰਾਜਵੀਰ ਦਾ ਕਮੀ ਨਾ ਰੁਕ ਜਵਾਰ ਜਾਣ ਦਾ ਪੈਸਾ ਹੀ ਦੌੜ ਕਰਕੇ ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਡਰੀ ਜੇ ਜਾਂਦੀ ਤੀ ਵੀ ਗੱਲ ਕਰਾਂ ਕਿ ਨਾ ਕਰਾਂ ਜਿਹੜੀ ਮੇਰੇ ਮਨ 'ਚ ਹੈ ਕੋਈ ਨਾ ਤੂੰ ਕਹਿ ਕੀ ਗੱਲ ਹੈ ਮੈਨੂੰ ਤਾਂ ਇਹ ਸ਼ੱਕ ਪੈਂਦਾ ਵੀ ਬੇਬੇ ਨੇ ਨਿਵਾਰੀ 'ਚੋਂ ਕੱਢ ਕੇ 40,000 ਰੁਪਇਆ ਰਾਜਵੀਰ ਨੂੰ ਦਿੱਤਾ ਨਾ ਨਾ ਇਹ ਕਿਵੇਂ ਹੋ ਸਕਦਾ ਨਾ ਇਹ ਗੱਲ ਨਹੀਂ ਹੋ ਸਕਦੀ ਯਕੀਨ ਤਾਂ ਮੈਨੂੰ ਵੀ ਨਹੀਂ ਆਉਂਦੀ ਵੀ ਇਹ ਗੱਲ ਹੋ ਸਕਦੀ ਹੈ ਆਪਣੇ ਘਰੇ ਪਰ ਚੋਰੀ ਤਾਂ ਹੋਇਆ ਨਾ 40,000 ਰੁਪਇਆ ਆਪਣੇ ਚਾਰਾਂ 'ਚੋਂ ਚੋਰ ਤਾਂ ਕੋਈ ਹੈਗਾ ਬੇਬੇ ਮੈਥੋਂ ਮੰਗ ਕੇ ਵੀ ਲੈ ਸਕਦੀ ਤੀ ਯਾਰ ਹੋ ਤਾਂ ਸਭ ਕੁਝ ਹੀ ਸਕਦਾ ਤੀ ਜਿਹੜੀ ਮੇਰੇ ਦਿਲ 'ਚ ਗਲਤੀ ਉਹ ਮੈਂ ਤੁਹਾਨੂੰ ਦੱਸਤੀ ਫਿਰ ਹੋਰ ਪੈਸੇ ਗਏ ਵੀ ਕਿੱਧਰ ਬੇਬੇ ਨੇ ਇਹ ਕੰਮ ਕਰਿਆ ਯਾਰ ਉਹ ਤਾਂ ਮਾੜਾ ਕੰਮ ਕਰਿਆ ਫਿਰ ਤਾਂ ਮੇਰਾ ਤਾਂ ਦਿਮਾਗ ਖਰਾਬ ਹੋ ਰਿਹਾ ਹੈਗਾ ਸੋਚ ਕੇ 40,000 ਰੁਪਇਆ ਵੀ ਗਿਆ ਕਿੱਧਰ ਬੇਬੇ ਤਾਂ ਫਿਰ ਬਾਹਲਾ ਡਰਾਮਾ ਖੇਡ ਗਈ ਮੇਰੇ ਨਾਲ ਕੀ ਪਤਾ ਯਾਰ ਰੱਬ ਹੀ ਜਾਣਦਾ ਪੈਸੇ ਜਾ ਵੀ ਨਹੀਂ ਸਕਦੇ ਫਿਰ ਕਿਸੇ ਪਾਸੇ ਬੇਬੇ ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਹਾਂ ਦੱਸ ਮੈਂ ਤਾਂ ਇਹ ਕਹਿੰਦਾ ਮੇਰਾ ਤਾਂ 40,000 ਰੁਪਇਆ ਚੱਕਿਆ ਗਿਆ ਤੂੰ ਕੋਈ ਪੈਸਿਆਂ ਦਾ ਐਡਾ ਫਿਕਰ ਜਿਹਾ ਨਹੀਂ ਦਿਖਾਇਆ ਫਿਕਰ ਕਿਉਂ ਨਹੀਂ ਦਿਖਾਇਆ ਮੈਂ ਤੇ ਰਾਜਵੀਰ ਤਾਂ ਇੰਨਾ ਫਿਕਰ ਕਰਦਾ ਹੈ ਪੈਸੇ ਗਏ ਕਿੱਧਰ ਫਿਕਰ ਕਰਦੀਆਂ ਕਿ ਜ਼ਿਕਰ ਕਰਦੀਆਂ ਵੀ ਵਧੀਆ ਹੋ ਗਿਆ ਰਾਜਵੀਰ ਨੂੰ ਪੈਸੇ ਦੇ ਤੇ ਕੱਢ ਕੇ ਅਲਮਾਰੀ 'ਚੋਂ ਏਜੰਟ ਨੂੰ ਦੇਣੇ ਸੀ ਨਾ ਚੰਡੀਗੜ੍ਹ ਮੈਂ ਅਲਮਾਰੀ 'ਚੋਂ ਕੱਢ ਕੇ ਰਾਜਵੀਰ ਨੂੰ ਦੇ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲਾਂ ਕਿਹੜੀਆਂ ਕਰੀਏ ਨੇ ਤੂੰ ਕਿਹੜੇ ਏਜੰਟ ਨੂੰ ਦੇਣੇ ਸੀ ਉਹੀ ਜਗਤਾਰ ਨੇ ਫੋਨ ਨਹੀਂ ਕਰਿਆ ਸੀ ਰਾਜਵੀਰ ਨੂੰ ਵੀ 1,00,000 ਰੁਪਇਆ ਚਾਹੀਦਾ ਹੈਗਾ ਤੇਰੇ ਪ੍ਰੋਸੈਸ ਵਾਸਤੇ ਵੀ ਚੰਡੀਗੜ੍ਹ ਵਾਲੇ ਏਜੰਟ ਨੂੰ ਦੇ ਦੇ ਉਹ ਪੈਸੇ ਹੋਰ ਕਿਹੜੇ ਉਹਨੇ ਪੁੱਛਿਆ ਸੀ ਠੇਕੇ ਵਾਲੇ ਨੂੰ ਠੇਕੇ ਵਾਲਿਆਂ ਤੋਂ ਕੋਈ ਹੱਲ ਨਹੀਂ ਹੋਇਆ ਹੈ ਤੈਂ ਚੱਕ ਕੇ ਹੱਲ ਕਰਤਾ ਹੋਊਗਾ ਉਹਦਾ ਅਲਮਾਰੀ 'ਚੋਂ ਚੱਕ ਕੇ ਫੜਾਤੇ ਪੈਸੇ ਰਾਜਵੀਰ ਨੂੰ ਹੋਰ ਕੀ ਨਾ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਕਿ ਕੁੱਤੇ ਵਾਲੀ ਪਕਾਈ ਮਾਰੀ ਨੇ ਤੂੰ ਤੇਰੇ ਪਰ ਮੈਂ ਚੋਰਾ ਤੇਰੇ ਪੈਸੇ ਕੱਢ ਕੇ ਮੈਂ ਰਾਜਵੀਰ ਨੂੰ ਦੇਤੇ ਗੱਲਾਂ ਨਿਕਲੇ ਕਿਹੜੀਆਂ ਕਰਦਾ ਮੈਨੂੰ ਨਹੀਂ ਪਤਾ ਬੇਬੇ 40,000 ਰੁਪਇਆ ਫਿਰ ਮੇਰੇ ਅਲਮਾਰੀ 'ਚੋਂ ਗਾਇਬ ਕਿੱਧਰ ਹੋ ਗਿਆ ਹੋਰ ਜਾ ਕਿੱਥੇ ਸਕਦਾ ਚਾਰ ਆਪਾਂ ਜੀਆਂ ਕਰਦੇ ਨਾ ਫਿਰ ਜੇ ਚਾਰ ਜੀਆਂ ਮੈਂ ਕੱਢੇ ਨੇ ਪੈਸੇ ਉਹਨੂੰ ਪੁੱਛ ਆਪਦੇ ਘਰ ਵਾਲੀ ਨੂੰ ਉਹਨੇ ਕੱਢ ਲਏ ਹੋਣਗੇ ਮੇਰੇ ਤੇ ਇਲਜ਼ਾਮ ਲਾਉਣ ਦੀ ਲੋੜ ਨਹੀਂ ਉਹਨੂੰ ਕੱਢਣ ਦੀ ਕੀ ਲੋੜ ਹੈ
मैं क्ढण की लड़ क्यों नहीं, यदा बापू इन्ना बीमार रहा, इन्ना पैसा लगी जाना वो ऐ कहीं मदद कर दू। हाँ देख ला राजवीर कि इल्जाम लाई जाने मेरे से, कहना 40,000 रुपया नुमारी चो कट के तैं देता राजवीर न चंडीगढ़ वाले एजेंट न देने थी ना। ਲੈ ਬਾਈ ਕਮਾਲ ਹੋ ਗਈ ਤੇਰੀ, ਤੇਰੇ ਪੈਸੇ ਚੋਰੀ ਕਰਕੇ ਮੈਂ ਏਜੰਟ ਨੂੰ ਦੇਵਾਂਗੀ? ਚਲੋ ਉਹਦਾ ਹੱਲ ਨਹੀਂ ਹੋਇਆ ਮੇਰੇ ਤੋਂ, ਉਹਨੇ ਆਪ ਹੀ ਇਟਲੀ ਤੋਂ ਕਰਤਾ ਨਾ। ਬੇਬੇ ਨੂੰ ਕੀ ਲੋੜ ਸੀ ਤੇਰੇ ਪੈਸੇ ਚੋਰੀ ਕਰਕੇ ਮੈਨੂੰ ਦੇਣ ਦੀ? ਮੈਨੂੰ ਨਹੀਂ ਪਤਾ ਕੀ ਲੋੜ ਸੀ, ਫਿਰ ਮੇਰੇ ਪੈਸੇ ਗਏ ਕਿੱਧਰ? ਮੈਨੂੰ ਕੀ ਪਤਾ, ਐਡਾ ਵੱਡਾ ਇਲਜ਼ਾਮ ਲਾਉਣ ਤੋਂ ਪਹਿਲਾਂ ਬਾਈ ਮਾੜਾ ਮੋਟਾ ਸੋਚ ਲੈਂਦਾ, ਸ਼ਰਮ ਮੰਨਦਾ ਮਾੜੀ ਮੋਟੀ। ਨਾ ਜੱਸੇ ਨੂੰ ਤਾਂ ਕੋਈ ਏਜੰਟ ਵਾਲੀ ਗੱਲ ਦਾ ਪਤਾ ਹੀ ਨਹੀਂ ਸੀ, ਆ ਸੁਖਪਾਲ ਨੂੰ ਪਤਾ ਸੀ ਉਹ ਗੱਲ ਦਾ, ਉਸੇ ਨੇ ਉਂਗਲ ਲਾਈ ਹੈ ਕੋਈ ਆਪਣੇ ਬਾਰੇ ਪੁੱਠੀ ਸਿੱਧੀ ਇਹਨੂੰ। ਪੈਸੇ ਉਹਨੇ ਆਪ ਹੀ ਕੱਢੇ ਹੋਣੇ ਭਾਬੀ ਨੇ, ਇਹ ਮੈਂ ਤੈਨੂੰ ਦੱਸਤਾ, ਇਲਜ਼ਾਮ ਲਾਉਂਦੀ ਆਪਣੇ ਤੇ। ਰਾਜਵੀਰ ਮੂੰਹ ਸੰਭਾਲ ਕੇ ਗੱਲ ਕਰ ਨਾ, ਮੈਨੂੰ ਪੈਸੇ ਕੱਢਣ ਦੀ ਕੀ ਲੋੜ ਹੈ? ਮੇਰੇ ਘਰ ਵਾਲਾ ਮੈਂ ਵੀ ਪੈਸੇ ਕੱਢੂੰਗੇ ਇਹਦੇ। ਫਿਰ ਪੈਸੇ ਗਏ ਕਿੱਧਰ? ਗਏ ਕਿੱਧਰ, ਮੈਂ ਚੱਕਰੇ ਹੋਰ ਕੀ ਨਾ, ਹੋਰ ਫਿਰ ਮੈਂ ਕਰ ਲਏ ਚੋਰੀ ਤੁਹਾਡੇ ਪੈਸੇ? ਮੈਂ ਅੱਗ ਲਾਉਣੀ ਇਹੀ ਜੇ ਪੈਸਿਆਂ ਨੂੰ? ਮਾੜੀ ਮੋਟੀ ਸ਼ਰਮ ਮੰਨੋ ਨਾ। ਬੇਬੇ ਨੂੰ ਜੱਸੇ ਬਾਈ ਦੇ ਪੈਸੇ ਚੋਰੀ ਕਰਕੇ ਮੈਨੂੰ ਦੇਣ ਦੀ ਕੀ ਲੋੜ ਸੀ? ਜੇ ਮੈਨੂੰ ਲੋੜ ਹੁੰਦੀ ਮੈਂ ਜੱਸੇ ਬਾਈ ਤੋਂ ਆਪ ਹੀ ਨਾ ਮੰਗ ਲੈਂਦੀ। ਮੈਨੂੰ ਤਾਂ ਤੁਹਾਡੇ ਤੇ ਹੈਰਾਨੀ ਹੋਈ ਜਾਂਦੀ ਹੈ, ਜੇ ਤੁਸੀਂ ਮੈਨੂੰ ਘਰੋਂ ਹੀ ਕੱਢਣਾ ਤੇ ਮੈਨੂੰ ਉਹੀ ਕਹਿ ਦਿੰਦੇ ਮੈਂ ਘਰੋਂ ਵਗ ਜਾਂਦੀ। ਮੈਂ ਤਾਂ ਆਪਦੇ ਪੇਕਿਆਂ ਤੇ ਮਾਣ ਕਰਕੇ ਆਈ ਸੀ, ਮੇਰੀ ਜੇਠ ਜਠਾਣੀ ਨਾਲ ਬਣਦੀ ਨਹੀਂ। ਆ ਤੁਸੀਂ ਮੇਰੇ ਤੇ ਕਹੀ ਜਾ ਇਲਜ਼ਾਮ ਲਾਉਣ ਲੱਗੇ। ਜੱਸੇ ਤੂੰ ਮਾੜਾ ਮੋਟਾ ਸੋਚ ਲੈਂਦਾ, ਮੈਂ ਤੇਰੇ ਪੈਸੇ ਚੱਕ ਕੇ ਰਾਜਵੀਰ ਨੂੰ ਦੇਵਾਂਗੀ? ਮੈਂ ਮੈਨੂੰ ਰਾਜਵੀਰ ਨੇੜੇ ਹੋ ਗਈ ਦੇਖੋ, ਤੂੰ ਆਪਦੀ ਮਾਂ ਨੂੰ ਚੋਰ ਬਣਾਤਾ, ਉਹ ਵੀ ਜਨਾਨੀ ਪਿੱਛੇ ਲੱਗ ਕੇ। ਚੋਰੀ ਤਾਂ ਉਹਨੇ ਕਰੀ ਹੋਣੀ ਤੇਰੇ ਦਾਨ ਨੇ, ਜਿਹੜੀ ਤੈਨੂੰ ਉਂਗਲਾਂ ਲਾਉਂਦੀ ਹੈ। ਮੈਂ ਤਾਂ ਕੋਈ ਚੋਰੀ ਨਹੀਂ ਕਰੀ ਨਾ, ਮੈਨੂੰ ਕੀ ਲੋੜ ਹੈ ਚੋਰੀ ਕਰਨ ਦੀ? ਨਾ ਲੋੜ ਤੈਨੂੰ ਕਿਉਂ ਨਹੀਂ, ਤੇਰਾ ਪਿਓ ਇਹਨੂੰ ਤਾਂ ਬਿਮਾਰ ਠਮਾਰ ਰਹਿੰਦਾ ਹੈ, ਇੰਨਾ ਪੈਸਾ ਲੱਗੀ ਜਾਂਦਾ, ਤੈਨੂੰ ਤਾਂ ਐਂ ਹੋਣਾ ਚਾਹੀਦੀ ਪੇਕਿਆਂ ਦੀ ਮਦਦ ਕਰਦਾ ਪੇਕਿਆਂ ਦੀ। ਮੈਂ ਤਾਂ ਕੋਈ ਨਹੀਂ ਸੋਚਿਆ, ਤੁਸੀਂ ਦੋਨੇ ਮਾਮਾ ਧੀਆਂ ਨੇ ਸੋਚਿਆ ਹੋਊਗਾ ਵੀ ਆਪਣਾ ਕੰਮ ਨਿਕਲ ਜੂਗਾ, ਸੁਖਪਾਲ ਨੂੰ ਆਪਾਂ ਬਦਨਾਮ ਕਰ ਦਾਂਗੇ। ਲੈ ਭਾਬੀ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ, ਮੈਂ ਤਾਂ ਤੇਰੀ ਇੰਨੀ ਇੱਜ਼ਤ ਕਰਦੀ ਸੀ, ਇੰਨੀਆਂ ਤਾਰੀਫਾਂ ਕਰਦੀ ਸੀ। ਮੈਂ ਤਾਂ ਬੇਬੇ ਨੂੰ ਵੀ ਕਹਿੰਦੀ ਹੁੰਦੀ ਸੀ ਭਾਬੀ ਦਾ ਸੁਭਾਅ ਬਾਲਾ ਵਧੀਆ ਹੈ, ਮੈਨੂੰ ਦੇਖ ਕੇ ਕਦੇ ਮੱਥੇ ਵੱਟ ਨਹੀਂ ਪਾਇਆ। ਮੈਂ ਬਾਈ ਦਾ 40,000 ਰੁਪਏ ਚੱਕ ਕੇ ਆਪਦੇ ਕੰਮ ਵਾਸਤੇ ਵਰਤੂੰਗੀ, ਕਮਾਲ ਹੀ ਕਰਤੀ ਤੁਸੀਂ ਤਾਂ। ਹੈ ਬਾਈ ਤੈਂ ਆਪਦੀ ਭੈਣ ਨੂੰ ਚੋਰ ਬਣਾਤਾ, ਹਾਏ ਰੱਬਾ ਮੈਂ ਕਿਉਂ ਆ ਗਈ ਇੱਥੇ ਰਹਿਣ? ਮੇਰੇ ਜੇਠ ਜਿਠਾਣੀ ਕਿੰਨੇ ਵੀ ਮਾੜੇ ਸੀ, ਉਹਨਾਂ ਨੇ ਵੀ ਨਹੀਂ ਲਾਇਆ ਮੇਰੇ ਤੇ ਐਡਾ ਵੱਡਾ ਇਲਜ਼ਾਮ, ਤੁਸੀਂ ਐਡਾ ਇਲਜ਼ਾਮ ਲਾਤਾ ਬਾਈ ਮੇਰੇ ਤੇ। ਚੱਲ ਚੁੱਪ ਕਰ ਰਾਜਵੀਰ, ਚੁੱਪ ਕਰ ਪੁੱਤ, ਦੇਖ ਲੈ ਬੇਬੇ ਇਹਨਾਂ ਨੇ ਮੇਰੇ ਤੇ ਐਡਾ ਇਲਜ਼ਾਮ ਲਾਤਾ। ਚੱਲ ਕੋਈ ਗੱਲ ਨਹੀਂ, ਚੁੱਪ ਕਰ ਚੁੱਪ ਕਰ ਚੁੱਪ ਕਰ ਚੁੱਪ ਕਰ, ਨੀ ਇਹਨਾਂ ਨੇ ਤਾਂ ਮੈਨੂੰ ਨਹੀਂ ਛੱਡਿਆ, ਤੂੰ ਕਿਹਦੀ ਵਿਚਾਰੀਆਂ? ਚੁੱਪ ਕਰ ਚੁੱਪ ਕਰ ਬਸ ਚੁੱਪ ਕਰ ਬਸ ਚੁੱਪ ਕਰ ਚੁੱਪ ਕਰ ਪੁੱਤ ਚੁੱਪ ਕਰ, ਜੇ ਬਾਹਰ ਰਹਿੰਦੇ ਨੇ ਤਾਂ ਆਪਾਂ ਨੂੰ ਸੁਣਨੀਆਂ ਪੈਂਦੀਆਂ ਨੇਗੀਆਂ, ਚੁੱਪ ਕਰ ਬਸ ਮੇਰੇ ਕਹੇ ਦੀ ਤੀ ਵਰ ਕੇ ਆਖੀ ਲੱਗ ਬਸ ਚੁੱਪ ਕਰ, ਕੁਛ ਵੀ ਕਹਿ ਸਕਦੇ ਨੇ ਇਹ। ਚਲ ਮਾਫ ਕਰ ਦੇ ਭੈਣੇ ਮੈਨੂੰ, ਮਾਫ ਕਰ ਦੇ, ਮੇਰਾ ਦਿਮਾਗ ਬੜਾ ਖਰਾਬ ਹੋਇਆ, ਪਤਾ ਨਹੀਂ ਕੀ ਕੀ ਬੋਲ ਬੈਠੇ। ਬਸ ਪੁੱਤ ਬਸ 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 ਚੁੱਪ ਕਰ ਬਸ ਬਸ, ਫਿਰ ਮਾਮਾ ਨੂੰ ਕੌਣ ਰੋਵੇ ਜੇ ਭਾਈ ਭਰਜਾਈ ਉਹੋ ਜਿਹਾ ਸਲੂਕ ਰੱਖਣ। ਬਸ ਚੁੱਪ ਕਰ ਚੁੱਪ ਕਰ ਬਸ ਚੱਲ ਤੁਸੀਂ ਐਵੇਂ ਨਾ ਪਰੇਸ਼ਾਨ ਹੋਈ ਜਾਓ, ਛੱਡੋ ਪਰਾਂ, ਜਿਹੜਾ ਕੁਛ ਹੋਣਾ ਤੀ ਹੋ ਗਿਆ। ਹੋਣਾ ਤੀ ਹੋ ਗਿਆ ਕਿ ਸਾਲੀਏ, ਤੂੰ ਮੈਨੂੰ ਮੇਰੀ ਭੈਣ ਦੇ ਵਿਰੁੱਧ ਭੜਕਾਇਆ, ਮੈਂ ਉਹਨਾਂ ਨੂੰ ਕੀ ਕੁਛ ਬੋਲ ਬੈਠਿਆ ਤੇਰੇ ਮਗਰ ਲੱਗ ਕੇ? ਮੈਨੂੰ ਪੱਕਾ ਪਤਾ ਉਹਨਾਂ ਨੇ ਕੁਛ ਨਹੀਂ ਕੀਤਾ, ਤੂੰ ਪੈਸੇ ਚੋਰੀ ਕਰੇ ਹੋਣਗੇ, ਬੇਬੇ ਦੀ ਸੱਚੀ ਗੱਲ ਹੈ, ਇਲਜ਼ਾਮ ਲਾ ਤਾ ਉਹਨਾਂ ਤੇ ਤੂੰ। ਦੇ ਕਮਾਲ ਹੋ ਗਈ ਤੁਹਾਡੀ, ਮੈਂ ਪੈਸੇ ਚੋਰੀ ਕਿਵੇਂ ਕਰ ਸਕਦੀ ਹਾਂ? ਕਮਾਲ ਕਰੀ ਜਾਂਦੇ ਤੁਸੀਂ, ਨਾਲੇ ਮੈਨੂੰ ਲੋੜ ਕੀ ਹੈ ਤੁਹਾਡੇ ਪੈਸੇ ਚੋਰੀ ਕਰਨ ਦੀ? ਤੁਸੀਂ ਉਹੀ ਮੇਰੇ 'ਤੇ ਝੂਠਾ ਇਲਜ਼ਾਮ ਲਾਈ ਜਾਂਦੇ ਹੋ, ਹੁਣ ਉਹਨਾਂ ਨੇ ਕਹਿਤਾ ਤੁਸੀਂ ਮੇਰੇ ਕਣੀ ਹੋ ਜਾਓ। ਨਾ ਹੋਵਾਂ ਨਾ ਤੇਰੇ ਕਣੀ ਮੈਂ, ਹੈ ਬੇਬੇ ਦੀ ਗੱਲ ਸਹੀ ਹੈ, ਬਾਪੂ ਤਾਂ ਤੇਰਾ ਬਿਮਾਰ ਰਹਿੰਦਾ ਹੀ ਹੈ, ਤੈਨੂੰ ਐਂ ਸੀਗਾ ਵੀ ਚੱਕ ਕੇ ਪੈਸੇ ਮੈਂ ਉਹਨਾਂ ਨੂੰ ਦੇ ਦਿਆਂ, ਉਹਨਾਂ ਦਾ ਕਰਾਂ ਫਾਇਦਾ, ਉਹਨਾਂ ਦੇ ਪੈਸੇ ਲੱਗੀ ਜਾਂਦੇ ਨਾ ਬਾਪੂ 'ਤੇ, ਵੀ ਇਲਜ਼ਾਮ ਲਾ ਦੂੰਗੀ ਮੈਂ ਇਹਨਾਂ 'ਤੇ, ਮਾਂ 'ਤੇ ਭੈਣ 'ਤੇ, ਆਪ ਹੀ ਜੱਸਾ ਇੱਧਰ ਹੋ ਜੂਗਾ, ਮਾਂ ਭੈਣ ਕਣੀ, ਹੈ ਲਾਈ ਲੱਗ ਤਾਂ ਹੈਗਾ ਹੀ ਹੈ ਵੀ। ਆਹੋ ਬਿਨਾਂ ਗੱਲ ਤੋਂ ਬਕਵਾਸ ਕਰਨ ਦੀ ਲੋੜ ਨਹੀਂ, ਮੈਂ ਚਪੇੜਾ ਮਾਰੂੰ ਸਾਲੀ ਦੇ ਮੂੰਹ 'ਤੇ, ਬਕਵਾਸ ਅੱਗੇ ਕਰਨ ਦੀ ਲੋੜ ਨਹੀਂ, ਬਕਵਾਸ ਤਾਂ ਤੂੰ ਕਰਿਆ, ਮੈਂ ਕਰਿਆ ਬਕਵਾਸ? ਮੇਰੀ ਭੈਣ 'ਤੇ ਇਲਜ਼ਾਮ ਲਾਤਾ ਨਾਲੇ ਮੇਰੀ ਬੇਬੇ 'ਤੇ, ਉਹ ਕਹਿੰਦੇ ਹੁੰਦੇ ਨਾ ਜ਼ਬਾਨ ਦੇ ਫੱਟ ਨਹੀਂ ਭਰਦੇ ਹੁੰਦੇ, ਮੈਂ ਪਤਾ ਨਹੀਂ ਕੀ ਕੁਛ ਬੋਲ ਬੈਠਿਆ ਉਹਨਾਂ ਵਿਚਾਰੀਆਂ ਨੂੰ। ਮੈਂ ਤੈਨੂੰ ਇੱਕ ਗੱਲ ਦੱਸਦੀ, ਹੁਣ ਤੁਰ ਜਾ ਤੂੰ ਉਰੋਂ, ਤੁਰ ਜਾ ਬਸ, ਮੈਂ ਤੇਰੇ ਨਾਲ ਹੁਣ ਕੋਈ ਗੱਲ ਨਹੀਂ ਕਰਨੀ, ਵਗ ਜਾ ਪੰਚਾਇਤ 'ਚ ਬਿਠਾ ਕੇ ਤੇਰੇ ਨਾਲ ਗੱਲ ਕਰੂੰ, ਉੱਡ ਜਾ ਆਪਦੇ ਘਰ ਦੇ ਕੋਲ, ਨਾ ਤੁਰਦੀ ਲੱਗ ਬਸ, ਨਾ ਕੋਈ ਗੱਲ ਨਹੀਂ ਹੁਣ ਤੇਰੇ ਨਾਲ, ਵਗ ਜਾ ਬਸ, ਚੱਕ ਆਪਦਾ ਬੋਰੀ ਬਿਸਤਰਾ, ਉੱਡ ਜਾ ਕੇ, ਮੈਨੂੰ ਨਾ ਬੁਲਾਈ ਹੁਣ।
कोई लोड़ नहीं बुलाने की मैनू। चल ठीक है। तू भाभी घरों क्यों कढ़िया भाई? मैं लगता मेरे आने नाल ही सारा कलेस पे है। मैं ही घरों जानी हाँ भाई, मैं हुण नहीं आउंदी कदे सोडे घरे। मैं तैनू फिर भी कहनी हाँ, मैं तेरे पैसे किसे नू नहीं जाके फड़ाए। मैनू माफ कर दे भेणे, मैं तैनू बाला वध घट बोल बैठे। कोई गल नहीं भाई, कोई गल नहीं। चली है राजवीर? हाँ भाभी जानी है। मैं तो जस्से भाई तो माफ़ी मंगन आई सी, ओदे पैसे किते नहीं गवाचे गवूचे, मेरे घर वाले ने उन्हूं पैसे दिते ही नहीं। दिते नहीं सी? फिर भाई क्यों कही जांदा मैंने मारी च रखे सी? ए ता नहीं मैनू पता भैणे वो क्यों कही जांदा। चल आ जा अंदर, चल मैं दस दी तैनू सारी गल। की हो गया विंद्रा? होना की सी भाई, अस्तत तो माफी मंगन आए हैं। माफी? माफी केड़ी गल दी? भाई तेरे पैसे किते नहीं गवाचे, तैनू पैसे फड़ाए ही नहीं ने, तू ए तो पैसे लए भी नहीं वापस आ गया। तुसी एवें एक दूजे ते इल्जाम क्यों लाई जाने हो सारा टब्बर? सोडे पैसे किसी ने नहीं चके, तुसी पैसे लेके नहीं आए। तो मैं पैसे लेके नहीं आया? उते तू मैनू पैसे फड़ाए ने सी विंद्रा। हाँ भाई जस्से, जो तू उदन मेरे को आया सी ना। ਆਈ ਹੈ ਬਾਈ, ਅੱਜ ਕੱਲ੍ਹ ਹਰੇਕ ਦੇ ਸਾ ਇਹ ਹਾਲ ਹੈ ਯਾਰ, ਸਾਰਿਆਂ ਦੀਆਂ ਕਬੀਲਦਾਰੀਆਂ ਔਖੀਆਂ ਹੋਈਆਂ ਪਈਆਂ। ਹਾਂ ਸਹੀ ਗੱਲ ਆ ਬਾਈ ਤੇਰੀ, ਲੈ ਬਾਈ ਯਾਰ ਆਪਦੇ ਪੈਸੇ ਗਿਣ ਲੈ ਯਾਰ। ਉਹ ਗਿਣਨ ਨੂੰ ਕੀ ਤੇ ਹੁਣ ਤਸੱਲੀ ਨਹੀਂ ਹੈਗੀ ਤੇਰੇ ਤੇ? ਕਮਾਲ ਹੈ ਯਾਰ, ਗਿਣਨ ਦੱਸ। ਹਾਂ ਜਗਤਾਰ, ਹਾਂ ਹਾਂ ਵਧੀਆ ਵਧੀਆ, ਤੂੰ ਦੱਸ। ਅੱਛਾ ਅੱਛਾ, ਰਾਜਵੀਰ ਦਾ ਫੋਨ ਬੰਦ ਆਈ ਜਾਂਦਾ ਨਾ? ਮੈਨੂੰ ਤਾਂ ਨਹੀਂ ਪਤਾ ਯਾਰ, ਬੈਂਟਰੀ ਬੁੰਟਰੀ ਡਾਊਨ ਹੋ ਗਈ ਹੁਣ, ਫੋਨ ਤਾਂ ਠੀਕ ਤੀਗਾ ਚੱਲਦਾ ਸੀ। ਹਾਂ ਆਹ ਚੱਕਰ ਹੋ ਸਕਦਾ, ਚਾਰਜ ਕਈ ਵਾਰੀ ਨਹੀਂ ਲੱਗਿਆ ਹੁੰਦਾ। ਅੱਛਾ ਗੱਲ ਕਰਨੀ ਤੀ ਨਾ? ਨਾ ਕੋਈ ਗੱਲ ਨਹੀਂ, ਮੈਂ ਜਾਂਦਾ ਬਸ ਹੁਣ ਕਰਾ ਦੂੰ ਤੇਰੀ, ਨਾ ਕਰਨ ਨੂੰ ਜਾਂਦਾ ਮੈਂ, ਨਾ ਕਰਾ ਦੂੰ ਜਾ ਕੇ। ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ, ਤੂੰ ਆਪ ਹੀ ਸਮਝਾ ਦਿਓ ਤਾਂ ਉਹਨੂੰ। ਹਾਂ ਨਾ ਨਾ ਠੀਕ ਹੈ ਠੀਕ। ਚੰਗਾ ਬਾਈ ਵਿੰਦਰ। ਚੰਗਾ ਬਾਈ, ਉਪੜੇ ਧੰਨਵਾਦ ਤੇਰਾ। ਹੈਂ ਪੈਸੇ ਲੈ ਕੇ ਨਹੀਂ ਗਿਆ ਪਤੰਦਰ, ਅਸੀਂ ਤੁਰ ਗਿਆ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਨੋਟ ਕਰੀ ਹੈ ਗੱਲ, ਇਹਨੂੰ ਭੁੱਲਣ ਦੀ ਆਦਤ ਹੈਗੀ ਹੈ। ਮੈਂ ਤਾਂ ਕਹਿਣਾ ਮੈਂ ਇਸੇ ਗਲਤੀ ਪੱਕਾ ਰਹੂੰ ਵੀ ਮੈਂ ਤਾਂ ਪੈਸੇ ਦੇ ਤੇ ਸੀ। ਆਹ ਗੱਲ ਤਾਂ ਠੀਕ ਹੈ ਯਾਰ, ਪੈਂਦਾ ਰੌਲਾ ਪੈ ਜਾਣ ਦੇ, ਮੇਰੇ ਕੋਲ ਸਬੂਤ ਹੈਗਾ। ਮੈਂ ਕਹਿ ਦੂੰ ਮੈਂ ਤੈਨੂੰ ਫੋਨ ਕਰਕੇ ਕਿਉਂ ਸੱਦਦਾ ਜੇ ਮੈਂ ਨਾ ਹੀ ਦੇਣੇ ਹੁੰਦੇ? ਆਹ ਕੰਮ ਤਾਂ ਹੀ ਲੋਟ ਆ ਗਿਆ, ਨਾ ਕੁਛ ਗਿਆ ਨਾ ਕਰਿਆ। ਹਾਂ ਬਾਈ ਮੈਂ ਤੇਰੀ ਭੁੱਲਣ ਦੀ ਆਦਤ ਦਾ ਫਾਇਦਾ ਲੈ ਬੈਠਿਆ। ਹੋਰ ਬਾਈ, ਉਹ ਤਾਂ ਮੈਂ ਕੁਦਰਤੀ ਟਰੰਕ ਫਰੋਲੀ ਜਾਂਦੀ ਸੀ, ਜਦ ਮੈਂ ਪੈਸੇ ਦੇਖੇ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ 40,000 ਦਿੱਤਾ ਨਹੀਂ ਜੱਸੇ ਬਾਈ ਨੂੰ? ਫਿਰ ਇਹਨੇ ਮੈਨੂੰ ਸੱਚੀ ਗੱਲ ਦੱਸੀ, ਪਹਿਲਾਂ ਤਾਂ ਇਹਨੇ ਮੈਨੂੰ ਦੱਸਿਆ ਹੀ ਨਹੀਂ। ਮੈਂ ਇਹਦੇ ਨਾਲ ਬਹੁਤ ਲੜੀ ਵੀ ਆਪਾਂ ਨਹੀਂ ਬਾਈ ਬੇਈਮਾਨੀ ਦੇ ਪੈਸੇ ਰੱਖਦੇ, ਆਪਾਂ ਨੂੰ ਨਹੀਂ ਫੜਦੇ ਬੇਈਮਾਨੀ ਦੇ ਪੈਸੇ। ਅਸੀਂ ਤਾਂ ਬਾਈ ਕਦੇ 5 ਰੁਪਈਆਂ ਦਾ ਬੇਈਮਾਨਾ ਨਹੀਂ ਕਰਿਆ। ਨਾ ਨਾ ਬਾਈ ਅਸੀਂ ਨਹੀਂ ਇਹੋ ਜਿਹਾ ਕੰਮ ਕਰਦੇ। ਆ ਚੱਕ ਬਾਈ ਤੇਰੇ ਪੈਸੇ, ਅਸੀਂ ਤਾਂ ਬਾਈ ਤੇਰੇ ਤੋਂ ਮਾਫ਼ੀ ਮੰਗਣ ਆਏ ਹਾਂ ਬਾਈ, ਤੂੰ ਉਹਦੇ ਪੈਸੇ ਲੈਣੇ ਭੁੱਲਿਆ ਆ। ਧੰਨਵਾਦ ਭਾਬੀ ਤੇਰਾ। ਨਾ ਤੂੰ ਫਿਰ ਆਪਦੇ ਮਨ ਚ ਹੀ ਬਣਾਈ ਬੈਠਾ ਦੀਵੇ, ਲਿਆ ਕੇ ਦਰਤੇ ਮੈਂ। ਭੁੱਲਣ ਦੀ ਬਿਮਾਰੀ ਤਾਂ ਤੈਨੂੰ ਆਪ ਹੈ ਬਾਈ। ਮੈਨੂੰ ਮਾਫ ਕਰ ਦੇ ਬਾਈ, ਮੇਰੇ ਕਰਕੇ ਤੇਰੇ ਘਰੇ ਕਲੇਸ਼ ਪੈ ਗਿਆ। ਕਲੇਸ਼ ਤੇਰੇ ਕਰਕੇ ਨਹੀਂ ਪਿਆ ਵਿੰਦਰਾ, ਕਲੇਸ਼ ਮੇਰੇ ਕਰਕੇ ਪਿਆ। ਮੇਰਾ ਤਾਂ ਐਂ ਜੀ ਕਰਦਾ ਨਹਿਰ 'ਚ ਛਾਲ ਮਾਰ ਕੇ ਮਰ ਜਾਂ। ਮੈਂ ਤਾਂ ਆਪਦੇ ਨਾਲੋਂ ਮਾਂ ਵੀ ਤੋੜ ਲਈ, ਭੈਣ ਵੀ ਤੋੜ ਲਈ, ਆਪਦੀ ਘਰਵਾਲੀ ਵੀ ਤੋੜ ਲਈ। ਕੋਈ ਗੱਲ ਨਹੀਂ, ਮੈਂ ਤੇਰੀ ਮਾਂ, ਭਾਵੇਂ ਤੂੰ ਲੱਖ ਮਾੜਾ ਚੰਗਾ ਬੋਲ ਜਾਂ ਜੱਸੇ, ਮੈਂ ਤੇਰੇ ਨਾਲੋਂ ਨਹੀਂ ਟੁੱਟ ਸਕਦੀ। ਕੋਈ ਗੱਲ ਨਹੀਂ ਬਾਈ, ਮੈਂ ਵੀ ਤੇਰੀ ਛੋਟੀ ਭੈਣ ਆ, ਤੇਰੇ ਨਾਲੋਂ ਨਹੀਂ ਟੁੱਟ ਸਕਦੀ।
कोई गल नहीं बई, सुखपाल भी तेरे घर वाली है, तेरे नाल वो भी नहीं टुट सकती। वह पेके जाती सी, असी सोडे घर आउंदे सी, वह सानू राज मिल गई, उन्हें सानू सोडे घर की सारी गल दसी, असी बई उन्हू साडे घर बिठा के आए। अच्छा भाभी, चल बई फिर आप भाभी नू लेके आईए। चलो चलो आ जा बेबे। चल भाभी असी तेनू लैन आए हैं, बेबे ने भी बाई नू माफ करता, मैं भी माफ करता, हुण तेनू भी बाई नू माफ करना पऊगा। नाले मैं ओदे चंगी भली भौंकी जांदी थी भी किसी डॉक्टर तो दवाई ले लै, एवें किड्डा कलेस पवा के रखता करे। चल कोई ना भैने, गलती तो सारी मेरे घर वाले दी है। ना ना भैने, एदी गलती जमा नहीं हैगी, कारनामा तो सारा एदा है जिहड़ा कहती लिया के मैंने मारी सामे ने। चल कोई ना भाभी, आपां भेजांगे बाई नू किसी डॉक्टर कोल दवाई लैण। हाँ कई बार किसी चीज़ की घाट हो जाती है, दे दूगा वधिया डॉक्टर दवाई। हाँ भाभी तेरी गल सही है। हाँ फिर चलिए भाभी। जाना तो हुण पैणा ही है, छड्डिया थोड़ी जा सकदा इहनू। हाँ जी सत श्री अकाल, सलाम आदाब, नमस्कार। तुसी जुड़े हो पिंडू बिरसा दे नाल। हुण बारी है तुहाडी कमेंट करन वाले दी। हरपिंदर कौर विरदी, नवनीत कौर, कुलविंदर कौर नागरा, मनरीत धालीवाल, सुनील कुमार फिलौर, अर्शदीप सिंह पिंड धन सिंह खाना, हरजत सिंह, हरदीप कौर जर्ग, परम कंबोज, मलकीत कौर ते भोला सिंह सिद्धू नंगल कलां, हरजिंदर भुल्लर, मनजीत कौर सिद्धू कनेडा, गुरकीरत कौर, सुखजीत सिंह नहल, जसपाल सिंह, सिकंदर सिंह अकबरपुर खड़ाल, दलजीत कौर, संतोष कुमार, मनदीप संधु, हरदेव सिंह, अमनप्रीत, नैब सिंह, रविंदर कौर कनेडा, प्रदीप सिंह, गुरप्रीत नंबरदार मंडाला, विजय कई कपूरथला, हरप्रीत भिंडर अंबर ढींडसा कनेडा, साहिलदीप अते हरप्रीत कौर आलमपुर मंदरा। शुक्रिया जी, मेहरबानी जिहड़ा तुसीं एप्रीशिएट कर रहे हो, इसे तरह प्यार बनाई रखियो ते करदे रहो सोहणे सोहणे कमेंट। वीडियो वधिया लगी तां शेयर भी जरूर करया करो बई, साडा घंटी वाला बटन दब के रख लो, वीडियो तुहाडे कोल पहलां पहुंचा करो।